ਨਹੀਂ ਲੱਭਦਾ ਵਿੱਚ ਮੰਦਰਾਂ ਥੱਗੈ ਲੋਕੀ ਲੱਭ ਸੂਰਮਿਆਂ ਵਿੱਚ ਵੱਸਦਾ ਵੱਸਦਾ ਜੋਗੀ ਅਸਲੀ ਰੱਬ ਪੰਜ ਪਿਆਲੇ ਪੰਜ ਪੀਰ ਸੱਠਮ ਪੀਰ ਬੈਠਾ ਗੁਰਪਾਰੀ ਅਰਜਨ ਕਾਇਆ ਪਲਟ ਕੈ ਮੂਰਤ ਹਰ ਗੋਬਿੰਦ ਸਵਾਰੀ ਚੱਲੀ ਪੀੜੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ ਦਲ ਭੰਜਨ ਗੁਰ ਸੂਰਮਾ ਬੜ ਜੋਦਾ ਬਹੁ ਪਰ ਉਪਕਾਰੀ। ਆਓ ਜੀ ਪਹਿਲਾਂ ਗੁਰੂ ਕੀ ਫਤਿਹ ਬੁਲਾ ਕੇ ਹਾਜ਼ਰੀ ਲਵਾਈਏ। ਇੱਕ ਵਿਦਵਾਨ ਸ਼ਾਇਰ ਦਾ ਕਥਨ ਹੈ, ਚਾਰ ਮਿਲੇ ਚੌਸੱਠ ਖਿਲੇ ਵੀਸ ਮਿਲੇ ਕਰ ਜੋੜ ਸਿੱਖ ਨੂੰ ਜਦ ਸਿੱਖ ਮਿਲੇ ਖਿੜ ਜਾਣ 7 ਕਰੋੜ। ਵਿਦਵਾਨ ਲੋਕਾਂ ਦਾ ਕਥਨ ਹੈ ਕਿ ਇੱਕ ਸਰੀਰ ਉੱਤੇ 3.5 ਕਰੋੜ ਰੋਮ ਹੁੰਦਾ ਹੈ। ਜੇ 2 ਗੁਰੂ ਕੇ ਲਾਲ ਗੁਰੂ ਕੀ ਫਤਿਹ ਆਮੋ ਸਾਹਮਣੇ ਖਲੋ ਕੇ ਬੁਲਾ ਦੇਣ 7 ਕਰੋੜ ਰੋਮ ਖੁਸ਼ੀ 'ਚ ਖਿੜਦਾ ਹੈ। ਆਪਾਂ ਗੁਰੂ ਕੀ ਫਤਿਹ ਬੁਲਾ ਕੇ ਖੁਸ਼ੀਆਂ ਲਈਏ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦੀ ਹਾਂ ਉਹਨਾਂ ਸੱਜਣਾਂ ਦਾ ਜਿਹੜੇ ਮੈਨੂੰ ਸੁਣ ਕੇ ਅਜੇ ਤੱਕ ਨਹੀਂ ਥੱਕੇ। 65 ਸਾਲ ਗਾ ਲਿਆ, ਬੜੇ ਆਨੰਦ ਲਏ ਨੇ। ਆਮ ਬੰਦੇ ਦੀ ਜ਼ਿੰਦਗੀ ਇੰਨੀ ਕੁ ਹੁੰਦੀ ਹੈ ਜਿੰਨਾ ਮੈਂ ਗਾ ਲਿਆ, ਪਰ ਮੇਰੇ ਸੁਣਨ ਵਾਲੇ ਸੱਜਣ ਮੈਂ ਉਹਨਾਂ ਤੋਂ ਬਲਹਾਰ ਹਾਂ, ਉਹਨਾਂ ਦਾ ਧੰਨਵਾਦੀ ਹਾਂ। ਮੇਰਾ ਸਿਰ ਝੁਕਦਾ ਹੈ, ਮੈਂ ਵਿਦਵਾਨ ਓਡਾ ਨਹੀਂ ਸਾਂ ਜਿੱਡਾ ਮੇਰੀ ਕੌਮ ਨੇ ਮੇਰਾ ਮਾਣ ਕੀਤਾ। ਅੱਜ ਹੁਕਮ ਹੋਇਆ 30 ਸਰੀਜ ਕੰਪਨੀ ਜਿਹੜੀ ਹਿੰਦੁਸਤਾਨ ਦੀ ਸਭ ਤੋਂ ਵੱਡੀ ਕੰਪਨੀ ਹੈ, ਬੜੇ ਚੰਗੇ ਉਪਰਾਲੇ ਨੇ ਇਸ ਕੰਪਨੀ ਦੇ, ਬੜੀਆਂ ਧਾਰਮਿਕ ਕੈਸਟਾਂ ਸਾਡੀਆਂ ਅੱਗੇ ਇਹਨਾਂ ਰਿਕਾਰਡ ਕੀਤੀਆਂ ਨੇ। ਹੁਣ ਇਸ ਤੋਂ ਪਹਿਲਾਂ 24 ਸੀਡੀਆਂ ਰਿਕਾਰਡ ਹੋ ਚੁੱਕੀਆਂ ਨੇ। ਅੱਜ ਪ੍ਰਸੰਗ ਹੈ ਗੁਰੂ ਦੀਆਂ ਸੰਗਤਾਂ ਦੇ ਸਾਹਮਣੇ, ਬਹਾਦਰ ਬਾਬਾ ਬਿਧੀ ਚੰਦ ਨੇ ਪੱਟੀਓਂ ਮੁਗਲਾਂ ਦੇ ਖੋਏ ਹੋਏ ਦਿਸ਼ਾਲੇ ਮੁਗਲਾਂ ਤੋਂ ਕਿਵੇਂ 6ਵੇਂ ਪਾਤਸ਼ਾਹ ਦੇ ਪੇਸ਼ ਕੀਤੇ। ਕਹਾਣੀ ਇੱਥੋਂ ਆਰੰਭ ਹੁੰਦੀ ਹੈ, ਕਸ਼ਮੀਰ ਦੇ ਵਿੱਚ ਸੰਗਤਾਂ ਇੱਕ ਗੁਰਦੁਆਰੇ 'ਚ ਇਕੱਠੀਆਂ ਹੋਈਆਂ ਨੇ, ਅਰਦਾਸ ਕੀਤੀ ਹੈ ਗੁਰੂ ਕਿਆਂ ਸਿੱਖਾਂ ਨੇ, ਹੇ 6ਵੇਂ ਪਾਤਸ਼ਾਹ ਮਹਾਰਾਜ, ਜੇ ਸਾਡੀ ਕਮਾਈ ਵਿੱਚ ਵਾਧਾ ਹੋਵੇ ਅਸੀਂ ਦਸਵੰਧ ਲੈ ਕੇ ਤੇਰੇ ਦਰਬਾਰ ਵਿੱਚ ਹਾਜ਼ਰ ਹੋਈਏ। 1 ਸਾਲ ਦੀ ਕਮਾਈ ਦਾ ਜਿਹੜਾ ਉਹਨਾਂ ਦਾ ਦਸਵੰਧ ਬਣਿਆ ਉਹ ਸੀ 2.5 ਲੱਖ ਰੁਪਈਆ। ਇਹਨਾਂ ਸੋਚਿਆ, ਗੁਰੂ ਸਾਹਿਬ ਕਹਿੰਦੇ ਨੇ ਚੰਗੀਆਂ ਵਸਤਾਂ ਭੇਟ ਕਰਨ ਵਾਲਿਆਂ ਨੂੰ ਇਨਾਮ ਦਿੱਤੇ ਜਾਣਗੇ, ਸਤਿਕਾਰ ਕੀਤਾ ਜਾਏਗਾ। ਇਸ ਲਈ ਪ੍ਰੋਗਰਾਮ ਬਣਾ ਕੇ ਇਹਨਾਂ ਸੰਗਤਾਂ ਨੇ ਇਸ 2.5 ਲੱਖ ਰੁਪਈਏ ਦੇ 3 ਦਿਸ਼ਾਲੇ ਖਰੀਦੇ ਨੇ, ਕਸ਼ਮੀਰੀ ਕਿਸਮ ਦੇ ਲੈ ਕੇ 3 ਦਿਸ਼ਾਲੇ ਗੁਰੂ ਸਾਹਿਬਾਂ ਨੂੰ ਭੇਟ ਕਰਨ ਲਈ ਇਹ ਕਸ਼ਮੀਰ ਦੀਆਂ ਸੰਗਤਾਂ ਤੁਰੀਆਂ ਨੇ। ਮੰਜ਼ਲਾਂ ਨੂੰ ਮਾਰ ਕੇ ਇਹ ਜਦੋਂ ਪੱਟੀ ਲਾਗੇ ਆਈਆਂ, ਛੋਟੀ ਜਿਹੀ ਵਰਖਾ ਹੋ ਗਈ, ਇਹ ਸੰਗਤਾਂ ਸਾਹ ਲੈਣ ਲਈ ਰੁਕੀਆਂ। ਕੁਝ ਸਿਆਣਿਆਂ ਨੇ ਕਿਹਾ ਦਿਸ਼ਾਲੇ ਸਿੱਲੇ ਹੋ ਗਏ ਹੋਣਗੇ, ਇਹਨਾਂ ਨੂੰ ਸੁਕਾ ਲੈਣਾ ਚਾਹੀਦਾ। ਜਿਹੜਾ ਹੇਠਲਾ ਦਿਸ਼ਾਲਾ ਉਹ ਵੀ ਇਹਨਾਂ ਸੁੱਕਣੇ ਪਾ ਦਿੱਤਾ, ਜਿਹੜਾ ਉੱਪਰਲਾ ਦਿਸ਼ਾਲਾ ਉਹ ਵੀ ਸੁੱਕਣੇ ਪਾ ਦਿੱਤਾ, ਜਿਹੜਾ ਵਿਚਲਾ ਦਿਸ਼ਾਲਾ ਉਹ ਇਹਨਾਂ ਨੇ ਆਪਣੇ ਕੋਲ ਰੱਖਿਆ। ਪੱਟੀ ਦੇ ਮੁਗਲ ਸ਼ਿਕਾਰ ਖੇਡ ਕੇ ਆਏ, ਪੱਟੀ ਦੇ ਮਿਰਜ਼ੇ ਇਹਨਾਂ ਵੇਖਿਆ ਦਿਸ਼ਾਲੇ ਬੜੇ ਕੀਮਤੀ ਨੇ, ਸੁੱਕ ਰਹੇ ਨੇ, ਇਹਨਾਂ ਸਿੱਖਾਂ ਨੂੰ ਆਖਿਆ ਭਾਈ ਵੇਚਣੇ ਨੇ, ਇਹਨਾਂ ਆਖਿਆ ਵੇਚਣੇ ਨਹੀਂ, ਇਹ ਗੁਰੂ ਸਾਹਿਬਾਂ ਦੀ ਅਮਾਨਤ ਹੈ। ਇਹਨਾਂ ਨਾ ਨੁਕਰ ਕੀਤੀ, ਇਹਨਾਂ ਸਰਕਾਰ ਦੇ ਨਸ਼ੇ ਵਿੱਚ ਹੰਕਾਰ ਵਿੱਚ ਆ ਕੇ ਸਿੱਖਾਂ ਤੋਂ ਉਹ ਦੋਏ ਦਿਸ਼ਾਲੇ ਖੋ ਕੇ ਧੱਕੇ ਮਾਰ ਕੇ ਸਿੱਖਾਂ ਨੂੰ ਪੱਟੀ 'ਚੋਂ ਕੱਢ ਦਿੱਤਾ। ਇਹ ਸਿੱਖ ਪਹੁੰਚੇ ਨੇ ਆਣ ਕੇ ਭਾਈ ਕੀ ਡਰੋਲੀ, ਗੁਰੂ ਸਾਹਿਬਾਂ ਦੇ ਭੇਟ ਕੀਤਾ ਇਹਨਾਂ 1 ਦਿਸ਼ਾਲਾ, ਮਨ ਵਿੱਚ ਵਿਉਂਤ ਬਣਾਈ, ਸਲਾਹ ਕੀਤੀ ਵੀ 1 ਦਿਸ਼ਾਲਾ ਹੁਣ ਭੇਟ ਕਰ ਜਾਈਏ, ਫਿਰ ਜਦੋਂ ਆਪਣੀ ਕਿਸਮਤ ਵਿੱਚ
ਹੋਰ ਆਮਦਨ ਹੋਵੇਗੀ, ਪੈਸੇ ਇਕੱਠੇ ਹੋਣਗੇ, ਦੋ ਦਿਸ਼ਾਲੇ ਫਿਰ ਆਪਣੇ ਕੋਲੋਂ ਪੈਸੇ ਖਰਚ ਕੇ ਛੇਵੇਂ ਪਾਤਸ਼ਾਹ ਨੂੰ ਭੇਟ ਕਰ ਦੇਵਾਂਗੇ। ਇਹਨਾਂ ਇੱਕੋ ਦਿਸ਼ਾਲਾ ਰੱਖ ਕੇ ਮੱਥਾ ਟੇਕਿਆ, ਛੇਵੇਂ ਪਾਤਸ਼ਾਹ ਮਹਾਰਾਜ ਮੁਸਕਰਾਏ, ਕਹਿਣ ਲੱਗੇ ਗੁਰੂ ਕੀ ਸੰਗਤੇ, ਸਾਨੂੰ ਇਉਂ ਜਾਪਦਾ ਕਿ ਸਾਡੇ ਵਾਸਤੇ ਤਿੰਨ ਦਿਸ਼ਾਲੇ ਲੈ ਕੇ ਤੁਰੇ ਸੋ, ਤੁਸੀਂ ਆਪ ਲਕਾ ਲਏ ਨੇ, ਆਪਣੇ ਕਬਜ਼ੇ ਰੱਖ ਲਏ ਨੇ ਕਿ ਸਾਨੂੰ ਪਰਖਣਾ ਚਾਹੁੰਦੇ ਹੋ। ਇਹਨਾਂ ਆਖਿਆ ਮਹਾਰਾਜ ਜੇ ਸੱਚੀ ਗੱਲ ਪੁੱਛਦੇ ਹੋ, ਲੈ ਕੇ ਤਿੰਨ ਹੀ ਤੁਰੇ ਸਾਂ, ਅਰਦਾਸ ਤਿੰਨਾਂ ਦੀ ਕੀਤੀ ਸੀ, ਪਰ ਰਸਤੇ ਵਿੱਚ ਆਉਂਦਿਆਂ ਕੁਝ ਬਾਰਿਸ਼ ਹੋਈ, ਦਿਸ਼ਾਲੇ ਸਿੱਲੇ ਸਮਝ ਕੇ ਅਸੀਂ ਸੁੱਕਣੇ ਪਾਏ ਪੱਟੀ ਦੀ ਧਰਤੀ ਵਿੱਚ। ਮਿਰਜ਼ਿਆਂ ਨੇ ਸਰਕਾਰ ਦੇ ਮਾਣ ਨਾਲ ਸਾਥੋਂ ਦਿਸ਼ਾਲੇ ਖੋਲੇ ਨੇ ਅਤੇ ਸਾਨੂੰ ਧੱਕੇ ਮਾਰੇ ਨੇ, ਜਿਵੇਂ ਸਾਰੀ ਬੀਤੀ ਕਹਾਣੀ ਦਾ ਹਾਲ ਇਹਨਾਂ ਸਿੱਖਾਂ ਨੇ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਪੇਸ਼ ਕੀਤਾ। ਮੇਰੇ ਸਾਥੀ ਗੁਰਮੁਖ ਸਿੰਘ ਐਮਏ, ਨਰਿੰਦਰ ਸਿੰਘ ਰੂਪੋਵਾਲੀਆ ਅਤੇ ਰਣਜੀਤ ਰਾਜੂ ਚੀਮਿਆਂ ਵਾਲਾ ਐਂ ਬਿਆਨ ਕਰ ਰਹੇ ਨੇ ਕਹਾਣੀ, ਸੁਣੀਏ। ਜਦੋਂ ਗੁਰਾਂ ਨੇ ਆਖਿਆ ਬਾਕੀ ਰੋ ਕਿੱਥੇ, ਦੱਸੋ ਸਾਰੀ ਵਾਰਤਾ ਰੱਖ ਆਏ ਜਿੱਥੇ, ਮੇਰੀ ਸੰਗਤਾਂ ਗੱਲ ਏਦਾਂ ਤੋਰੀ, ਖੋਏ ਦਿਸ਼ਾਲੇ ਖਾਨ ਨੇ ਸੀ ਧੱਕੋ ਜੋਰੀ, ਖਾਤਰ ਹਵਾ ਲਵਾਉਣ ਦੀ ਸੀ ਧੁੱਪੇ ਪਾਏ, ਮੁਗਲ ਸ਼ਿਕਾਰੀ ਗੁਰੂ ਜੀ ਜਾਂ ਉੱਥੇ ਆਏ, ਸਾਨੂੰ ਰੋਬ ਨਾਲ ਉਹਨਾਂ ਦਾ ਮੋਰੀ, ਖੋਏ ਦਿਸ਼ਾਲੇ ਖਾਨ ਨੇ ਸੀ ਧੱਕੋ ਜੋਰੀ, ਉਹ ਅਸਾਂ ਲਏ ਨੀ ਉਹਨਾਂ ਤੋਂ ਰਹਿ ਪੈਸੇ ਦਿੰਦੇ, ਸੀਜ ਕਿਨਾਂ ਨੂੰ ਚਾਹੀਦੀ ਉਹ ਨਹੀਂ ਦੇਵੇਂਦੇ, ਰੋਂਦੇ ਸਤਿਗੁਰੋ ਪਾਪਾਂ ਦੀ ਲੋਰੀ, ਖੋਏ ਦਿਸ਼ਾਲੇ ਖਾਨ ਨੇ ਸੀ ਧੱਕੋ ਜੋਰੀ, ਰੋਲ ਖਾ ਕੇ ਕੂਰਦੇ ਸਾਤੋਂ ਨਹੀਂ ਰੁਕੇ, ਰੋਲ ਖਾ ਕੇ ਕੂਰਦੇ ਸਾਤੋਂ ਨਹੀਂ ਰੁਕੇ, ਸਾਡੇ ਤਰਲੇ ਕਰਦਿਆਂ ਉਹਨਾਂ ਨੇ ਚੁੱਕੇ, ਤੋਂ ਜਰਾਨਾ ਨਿਤ ਕਰਦੇ ਚੋਰੀ, ਡਰਨ ਕਿਸੇ ਤੋਂ ਜਰਾਨਾ ਨਿਤ ਕਰਦੇ ਚੋਰੀ, ਖੋਏ ਦਿਸ਼ਾਲੇ ਖਾਨ ਨੇ ਸੀ ਧੱਕੋ ਜੋਰੀ, ਤੁਹਾਡੀ ਖਾਤਰ ਗੁਰੂ ਜੀ ਕਸ਼ਮੀਰੋਂ ਲਿਆਂਦੇ, ਪਤਾ ਹੁੰਦਾ ਜੇ ਸਤਿਗੁਰੋ ਪੱਟੀ ਨਾ ਜਾਂਦੇ, ਅੱਖਾਂ ਵਾਂਗ ਰਾਂ ਦਿਲ ਹੋ ਗਿਆ ਖੋਰੀ, ਖੋ ਦਿਸ਼ਾਲੇ ਖਾਨ ਨੇ ਸੀ ਧੱਕੋ ਜੋਰੀ, ਉਹ ਮਿੰਨਤਾਂ ਨਹੀਂ ਉਹ ਮੰਨਦੇ ਪੂਰਨ ਹਰ ਗੱਲੇ, ਤੋੜਾ ਨਹੀਂ ਜੇ ਸੱਚ ਦਾ ਉਹਨਾਂ ਦੇ ਪੱਲੇ, ਮੇਰੀ ਉਹਨਾਂ ਨੇ ਸਚਾਈ ਪੋਰੀ, ਖੋ ਦਿਸ਼ਾਲੇ ਖਾਨ ਨੇ ਸੀ ਧੱਕੋ ਜੋਰੀ, ਅਸਾਂ ਬਤੇਰਾ ਆਖਿਆ ਸਾਡੇ ਲਈ ਗੁਰਦੇ, ਅਸਾਂ ਬਥੇਰਾ ਆਖਿਆ ਸਾਡੇ ਨਹੀਂ ਗੁਰਦੇ, ਮੁਗਲ ਸ਼ਿਕਾਰੀ ਨਹੀਂ ਜੇ ਕੀਤੀ ਨੂੰ ਚੁਰਦੇ, ਮੈਂ ਕੱਦ ਨੇ ਉਹਨਾਂ ਦੇ ਪੋਰੀ, ਤੁਹਾਥੋਂ ਲੰਮੇ ਕੱਦ ਨੇ ਉਹਨਾਂ ਦੇ ਪੋਰੀ, ਖੋ ਦਿਸ਼ਾਲੇ ਖਾਨ ਨੇ ਸੀ ਧੱਕੋ ਜੋਰੀ, ਉਹ ਜਾਓ ਗੁਰਾਂ ਨੂੰ ਕਹਿ ਦਿਓ ਕਹਿੰਦੇ ਸੀ ਸਾਨੂੰ, ਬੁਰਾ ਭਲਾ ਰਹਿ ਬੋਲਦੇ ਕੀ ਦੱਸੀਏ ਤੁਹਾਨੂੰ, ਜੋਈ ਆਖੇ ਤੁਸਾਂ ਦੇ ਹੁਣ ਸਾਡੀ ਡੋਰੀ, ਖੋਏ ਦਿਸ਼ਾਲੇ ਖਾਨ ਨੇ ਸੀ ਧੱਕੋ ਜੋਰੀ। ਇਹ ਸੰਗਤ ਦੇ ਮੋਹਰੀ ਬੰਦੇ ਤਾਂ ਆਪਣੀ ਕਹਾਣੀ ਦੱਸ ਰਹੇ ਸਨ, ਅਤੇ ਗੁਰੂ ਕੇ ਸਿੱਖ ਸੋਚ ਰਹੇ ਸੀ ਕਿ ਛੇਵੇਂ ਪਾਤਸ਼ਾਹ ਕਦੇ ਕਦੇ ਕਹਿੰਦੇ ਹੁੰਦੇ ਆ
ਵੀ ਅਸੀਂ ਜੰਗ ਯੁੱਧ ਕਰਨੇ ਹਾਂ ਸਰਕਾਰ ਨਾਲ, ਖਰੇ ਉਹ ਵੇਲਾ ਆ ਗਿਆ ਹੋਵੇ। ਸਿੱਖਾਂ ਰੋਹ ਵਿੱਚ ਆਣ ਕੇ ਹੱਥ ਖੰਡੀ ਪਾਏ ਅਤੇ ਫਿਰ ਬਿਧੀ ਚੰਦ ਕਹੇ ਇੰਜ ਨਹੀਂ, ਉਹ ਕੋਈ ਇਕੱਲਾ ਹੀ ਜਾਏ। ਬਹਾਦਰ ਬਾਬਾ ਬਿਧੀ ਚੰਦ ਜਿਹਦਾ ਛੀਨੇ ਪਿੰਡ ਵਿੱਚ ਜਨਮ ਹੋਇਆ, ਜਿਹਦੇ ਨਾਨਕੇ ਨੇ ਸਰਿਹਾਲੀ ਪਿੰਡ, ਅਜੀਬ ਕਹਾਣੀ ਹੈ ਬਹਾਦਰ ਬਾਬੇ ਬਿਧੀ ਚੰਦ ਦੀ ਗੁਰੂ ਸਾਹਿਬਾਂ ਦੇ ਦਰਬਾਰ ਵਿੱਚ ਆਉਣ ਦੀ। ਕਹਿੰਦੇ ਨੇ ਇਹਦੀ ਨਾਨੀ ਨੇ ਆਪਣੀ ਨਹੁੰ ਵਾਸਤੇ ਪੰਜਵੇਂ ਪਾਤਸ਼ਾਹ ਤੋਂ ਪ੍ਰਸ਼ਾਦ ਲਿਆ ਅਤੇ ਆਖਿਆ ਮਹਾਰਾਜ ਮੇਰੀ ਨਹੁੰ ਦੇ ਘਰ ਪੁੱਤਰ ਨਹੀਂ। ਗੁਰੂ ਸਾਹਿਬਾਂ ਨੇ ਪ੍ਰਸ਼ਾਦ ਦੇ ਕੇ ਆਖਿਆ ਲਓ ਜਿਹੜੀ ਬੀਬੀ ਨੂੰ ਪੁੱਤਰ ਦੀ ਲੋੜ ਹੈ ਆਹ ਪ੍ਰਸ਼ਾਦ ਉਹ ਛਕ ਲਏ। ਮਾਈ ਦਾ ਦਿਲ ਘਰ ਵਿੱਚ ਆਉਣ ਤੱਕ ਬੇਈਮਾਨ ਹੋ ਗਿਆ। ਇਹਦੀ ਲੜਕੀ ਦੇ ਘਰ ਵੀ ਕੋਈ ਬੱਚਾ ਹੈ ਨਹੀਂ ਸੀ, ਜਿਹੜੀ ਛੀਨੇ ਪਿੰਡ ਵਿਆਹੀ ਹੋਈ ਸੀ। ਇਸ ਮਾਈ ਨੇ ਮਨ ਵਿੱਚ ਬੇਈਮਾਨੀ ਆ ਗਈ, ਉਹ ਪ੍ਰਸ਼ਾਦ ਨਹੁੰ ਨੂੰ ਦੇਣ ਦੀ ਬਜਾਏ ਆਪਣੀ ਲੜਕੀ ਨੂੰ ਛਕਾ ਦਿੱਤਾ। ਉਸ ਲੜਕੀ ਦੇ ਪੇਟੋਂ ਬਹਾਦਰ ਬਾਬਾ ਬਿਧੀ ਚੰਦ ਦਾ ਜਨਮ ਹੋਇਆ। ਜਿਸ ਬੰਦੇ ਨਾਲ ਸੰਗਤ ਹੋਵੇ, ਜਿਸ ਕਿਸੇ ਬੰਦੇ ਨਾਲ ਕਿਸੇ ਦੀ ਸੰਗਤ ਹੋਵੇ, ਬੰਦਾ ਉਹੋ ਜਿਹਾ ਬਣ ਜਾਂਦਾ। ਬਿਧੀ ਚੰਦ ਦੀ ਸੰਗਤ ਹੋ ਗਈ ਚੋਰਾਂ ਨਾਲ, ਬਿਧੀ ਚੰਦ ਦੀ ਸੰਗਤ ਹੋ ਗਈ ਰਾਤ ਦੇ ਫੇਰੂਆਂ ਤੁਵਰੂਆਂ ਨਾਲ, ਜਦੋਂ ਸੰਗਤ ਚੋਰਾਂ ਨਾਲ ਹੋ ਗਈ ਇਹ ਵੀ ਚੋਰੀਆਂ ਕਰਨ ਲੱਗ ਗਿਆ। ਪਹਿਲਾਂ ਇਲਾਕੇ ਵਿੱਚ ਚੋਰੀਆਂ ਕੀਤੀਆਂ, ਫਿਰ ਜ਼ਿਲ੍ਹੇ ਵਿੱਚ ਚੋਰੀਆਂ ਕੀਤੀਆਂ, ਹੁਣ ਸੋਚਦਾ ਵੀ ਜ਼ਿਲ੍ਹਾ ਵੀ ਛੱਡੀਏ, ਕਿਤੇ ਦੂਰ ਤੋਂ ਲਿਆ ਕੇ ਮਾਲ ਅਤੇ ਉਹਨੂੰ ਇਸਤੇਮਾਲ ਕਰਿਆ ਕਰੀਏ। ਇਹ ਦਰਿਆ ਟੱਪਿਆ, ਮਾਲਵੇ ਦੀ ਧਰਤੀ ਵਿੱਚ ਪਹੁੰਚ ਗਿਆ। ਇਹਨੇ ਮੱਝਾਂ ਕੱਢੀਆਂ ਨੇ ਦੋਹਾਂ ਤਿੰਨਾਂ ਪਿੰਡਾਂ 'ਚੋਂ, ਇਹ ਮੱਝਾਂ ਜਿਨ੍ਹਾਂ ਦੀਆਂ ਕੱਢੀਆਂ ਨੇ ਉਹ ਇਕੱਠੇ ਹੋ ਗਏ। ਇਹਨਾਂ ਨੇ ਖੁਰਾ ਕੱਢਿਆ, ਇਹ ਆਏ ਨੇ ਖੁਰੇ ਦੇ ਮਗਰ। ਇਹ ਕਿਵੇਂ ਦੇ ਨੇ ਹਰੀਕਿਆਂ ਦੇ ਪੱਤਣ 'ਤੇ ਆਣ ਕੇ ਕਿ ਚੋਰ ਮਹੀਆਂ ਦਰਿਆ 'ਚੋਂ ਕੱਢ ਕੇ ਅੱਗੇ ਜਾ ਰਿਹਾ। ਇਹ ਦਰਿਆ ਲੰਘੇ ਨੇ, ਬਹਾਦਰ ਬਾਬਾ ਬਿਧੀ ਚੰਦ ਚੋਲੇ ਪਿੰਡ ਦੇ ਕੋਲ ਪਹੁੰਚ ਗਿਆ। ਇੱਥੇ ਬਾਬਾ ਭਾਈ ਅਦਲੀ ਸੰਤ ਕੁੱਲੀ ਪਾ ਕੇ ਬੈਠਾ, ਕੁੱਲੀ ਵਿੱਚ ਬਹਿ ਕੇ ਨਾਮ ਜਪ ਰਿਹਾ ਹੈ। ਬਹਾਦਰ ਬਾਬਾ ਬਿਧੀ ਚੰਦ ਨੇ ਇਹਦੇ ਛੱਪੜ ਵਿੱਚ ਬਹਾਤੀਆਂ ਮੱਝਾਂ, ਆ ਪਹੁੰਚਾ ਬਾਬੇ ਅਦਲੀ ਕੋਲ। ਕਹਿੰਦਾ ਬਾਬਾ ਜੀ ਮੈਨੂੰ ਬਚਾ ਲੈ, ਮੈਨੂੰ ਬਾਹਰ ਨੇ ਮਾਰ ਦੇਣਾ। ਬਾਬੇ ਅਦਲੀ ਨੇ ਆਪਣੇ ਕੋਲੋਂ ਇੱਕ ਮਾਲਾ ਦਿੱਤੀ, ਲੈ ਭਲਿਆ ਸਿੱਖਾ ਸਾਡੀ ਕੁੱਲੀ 'ਚ ਬਹਿ ਜਾ, ਮਾਲਾ ਫੇਰ ਤੈਨੂੰ ਬਾਹਰ ਕੁਝ ਨਹੀਂ ਕਹੇਗੀ। ਇਹ ਮਾਲਾ ਫੇਰਦਾ ਹੁਣ ਜਦੋਂ ਨਵਾਂ ਨਵਾਂ ਕੰਮ ਕਿਸੇ ਨੂੰ ਕਰਨ ਲਈ ਵੇਲੇ ਉਹ ਤੇਜ਼ੀ ਨਾਲ ਕਰਦਾ। ਉਹ ਤਾਂ ਸੰਤ ਸਹੀਏ ਸਹੀਏ ਮਾਲਾ ਫੇਰਦੇ ਸੀ, ਬਾਬਾ ਬਿਧੀ ਚੰਦ ਮਣਕੇ ਅਤੇ ਮਣਕਾ ਠਹਿ ਮਣਕਾ, ਇਹ ਮਾਲਾ ਦੇ ਪੈਰ ਨਹੀਂ ਲੱਗਣ ਦਿੰਦਾ। ਜਦੋਂ ਆਏ ਨੇ ਮੱਝਾਂ ਵਾਲੇ, ਇਹਨਾਂ ਵੇਖਿਆ ਮੱਝਾਂ ਦਾ ਖੁਰਾ ਛੱਪੜ ਵੱਲ ਗਿਆ, ਪਰ ਇਹਨਾਂ ਆਖਿਆ ਪਹਿਲਾਂ ਚੋਰ ਦੀ ਭਾਲ ਕਰੀਏ। ਆਏ ਨੇ ਬਾਬੇ ਅਦਲੀ ਕੋਲ, ਕਹਿੰਦੇ ਸਾਧਾ ਤੂੰ ਸਾਡਾ ਚੋਰ ਲੁਕਾਇਆ ਜਾਪਦਾ। ਬਾਬਾ ਅਦਲੀ ਕਹਿੰਦਾ ਬਈ ਸਾਧ ਸਾਧਾਂ ਕੋਲ ਆਉਂਦੇ ਹੁੰਦੇ ਨੇ, ਚੋਰ ਚੋਰਾਂ ਕੋਲ ਆਉਂਦੇ ਹੁੰਦੇ ਨੇ, ਸਾਡਾ ਇੱਕ ਸਾਧ ਕੁੱਲੀ ਵਿੱਚ ਬੈਠਾ, ਪਛਾਣੋ ਉਹ ਤੁਹਾਡਾ ਚੋਰ ਤਾਂ ਨਹੀਂ। ਇਤਿਹਾਸ ਕਹਿੰਦਾ ਇਹਨਾਂ ਨੇ ਵੇਖਿਆ ਬਾਬੇ ਦੀ ਸਮਾਧੀ ਲੱਗੀ ਹੋਈ ਸੀ, ਇਹ ਮਾਲਾ ਫੇਰ ਰਿਹਾ ਸੀ। ਇਹਨਾਂ ਆਖਿਆ ਜੀ ਸਾਡਾ ਇਹ ਚੋਰ ਨਹੀਂ। ਬਾਬਾ ਅਦਲੀ ਕਹਿਣ ਲੱਗੇ ਤੁਹਾਨੂੰ ਸ਼ੱਕ ਕਿਵੇਂ ਪਿਆ? ਕਹਿੰਦੇ ਸਾਡੀਆਂ ਮੱਝਾਂ ਦਾ ਖੁਰਾ ਤੇਰੇ ਛੱਪੜ ਵਿੱਚ ਆਉਂਦਾ। ਬਾਬਾ ਅਦਲੀ ਕਹਿਣ ਲੱਗੇ ਆਪਣੀਆਂ ਮੱਝਾਂ ਪਛਾਣੋ, ਜੇ ਤੁਹਾਡੀਆਂ ਮੱਝਾਂ ਛੱਪੜ ਵਿੱਚ ਸਾਡੇ ਹੋਣਗੀਆਂ ਫਿਰ ਚੋਰ ਵੀ ਸਾਡੇ ਕੋਲ ਹੋਏਗਾ। ਇਤਿਹਾਸ ਲਿਖਦਾ ਜਦੋਂ ਇਹਨਾਂ ਮੱਝਾਂ ਵੇਖੀਆਂ ਇਹਨਾਂ ਦੇ ਹੁਰੀਏ ਤਬਦੀਲ ਸਨ, ਜਿਹੜੀ ਬੂਰੀ ਸੀ ਉਹ ਕਾਲੀ ਸੀ, ਜਿਹੜੀ ਕਾਲੀ ਸੀ ਉਹ ਬੂਰੀ ਸੀ, ਜਿਹੜੀ ਵੱਡਿਆਂ ਸਿੰਘਾਂ ਵਾਲੀ ਸੀ ਉਹ ਕੁੰਡੀ ਸੀ, ਜਿਹੜੀ ਕੁੰਡੀ ਸੀ ਉਹ ਵੱਡਿਆਂ ਸਿੰਘਾਂ ਵਾਲੀ ਸੀ। ਇਹ ਮੱਝਾਂ ਪਛਾਣ ਕੇ ਕਹਿੰਦੇ ਬਾਬਾ ਜੀ ਇਹ ਮੱਝਾਂ ਸਾਡੀਆਂ ਨਹੀਂ। ਬਾਬਾ ਜੀ ਨੇ ਕਿਹਾ ਮੱਝਾਂ ਤੁਹਾਡੀਆਂ ਨੇ, ਲੈ ਜਾਓ, ਉਹਨਾਂ ਦੇ ਹੁਲੀਏ ਠੀਕ ਬਣ ਜਾਣਗੇ। ਇਹ ਮੱਝਾਂ ਲੈ ਕੇ ਆ ਗਏ, ਬਾਬਾ ਜੀ ਅਜੇ ਮਾਲਾ ਫੇਰਦਾ। ਬਾਬਾ ਅਦਲੀ ਕਹਿੰਦਾ ਭਾਈ ਸਿੱਖਾ ਹੁਣ ਸਾਡੀ ਮਾਲਾ ਸਾਨੂੰ ਦੇ ਦੇ ਅਤੇ ਤੂੰ ਆਪਣੇ ਰਾਹ ਪੈ ਜਾ, ਤੇਰੇ ਤੋਂ ਬੜਾ ਟਲ ਗਈ ਹੈ। ਬਾਬਾ ਬਿਧੀ ਚੰਦ ਕਦੇ ਮਾਲਾ ਵੱਲ ਵੇਂਹਦਾ, ਕਦੇ ਬਾਬੇ ਸਾਧ ਵੱਲ ਵੇਂਹਦਾ। ਕਹਿੰਦਾ ਸਾਧ ਤਾਂ ਟੁੱਟਾ ਜਿਹਾ ਜਾਪਦਾ ਪਰ ਕਰਾਮਾਤੀ ਵਾਹ ਵਾ। ਕਹਿੰਦਾ ਬਾਬਾ ਤੇਰੇ ਕੋਲ ਇਹੋ ਜਿਹੀ ਮਾਲਾ ਹੋਰ ਕੋਈ ਹੈ ਨਹੀਂ।
ਬਾਬਾ ਅਦਲੀ ਇਹ ਗੱਲ ਸੁਣ ਕੇ ਕਹਿੰਦਾ, ਸਿੱਖਾ ਸਾਡੇ ਕੋਲ ਮਾਲਾ ਹੀ ਹੋਣੀ ਹੈ, ਸਾਡੇ ਕੋਲ ਹੋਰ ਕਿਹੜੀਆਂ ਗੰਨਾਂ ਹੋਣੀਆਂ, ਤੈਨੂੰ ਮਾਲਾ ਚੰਗੀ ਲੱਗੀ ਹੈ? ਬਾਬਾ ਬਿਧੀ ਚੰਦ ਕਹਿੰਦਾ, ਇੰਨੀ ਚੰਗੀ ਲੱਗੀ ਆ ਜੇ ਮੇਰੀ ਬੇਨਤੀ ਮੰਨੋ, ਇਹ ਮਾਲਾ ਮੈਨੂੰ ਦੇ ਦਿਓ। ਬਾਬਾ ਅਦਲੀ ਕਹਿੰਦਾ, ਤੂੰ ਕੀ ਕਰੇਗਾ? ਕਹਿੰਦਾ, ਇਹ ਤਾਂ ਸੌਖਾ ਢੰਗ ਆ, ਮੱਝਾਂ ਕੱਢ ਲਿਆ ਕਰੂੰ, ਜਦੋਂ ਮਗਰਾਇਆ ਕਰਨਗੇ ਲੱਭਣ ਵਾਲੇ, ਕਿਤੇ ਬਹਿ ਕੇ ਮਾਲਾ ਫਿਰਨ ਲੱਗ ਜਾਇਆ ਕਰੂੰ, ਕੰਮ ਬਣ ਜਾਇਆ ਕਰੂੰ, ਜਦੋਂ ਚਲੇ ਜਾਇਆ ਕਰਨਗੇ ਮੈਂ ਫਿਰ ਮੱਝਾਂ ਹਿੱਕ ਲਿਆ ਕਰੂੰ। ਬਾਬਾ ਅਦਲੀ ਕਹਿੰਦਾ, ਭਾਈ ਇਹ ਮਾਲਾ ਸਾਡੇ ਆਖੇ ਲੱਗਦੀ ਹੈ, ਇਹਨੇ ਤੇਰੇ ਆਖੇ ਨਹੀਂ ਲੱਗਣਾ, ਅਸੀਂ ਸਾਧਨਾ ਕੀਤੀ ਹੋਈ ਹੈ। ਬਾਬਾ ਕਹਿੰਦਾ, ਫਿਰ ਇਉਂ ਕਰ, ਮੈਨੂੰ ਆਪਣਾ ਸਿੱਖ ਬਣਾ ਲਾ। ਜਦੋਂ ਬਾਬੇ ਬਿਧੀ ਚੰਦ ਨੇ ਆਖਿਆ ਨਾ ਆਪਣਾ ਸਿੱਖ ਬਣਾ ਲਾ, ਜੇ ਤਾਂ ਹੁੰਦਾ ਅੱਜ ਦਾ ਬਾਬਾ, ਫਿਰ ਬਿਠਾਉਂਦਾ ਸਾਹਮਣੇ, ਕੰਨ ਵਿੱਚ ਮਾਰਦਾ ਫੂਕ, ਆਂਦਾ ਕੰਨਾ ਮੰਨਾ ਕੁਰ, ਤੂੰ ਮੇਰਾ ਸਿੱਖ ਅਤੇ ਮੈਂ ਤੇਰਾ ਗੁਰੂ। ਪਰ ਬਾਬਾ ਅਦਲੀ ਪੂਰਾ ਸਿੱਖ ਸੀ, ਕਹਿੰਦਾ, ਭਾਈ ਸਿੱਖਾ ਮੈਂ ਗੁਰੂ ਅਰਜਨ ਦੇਵ ਦਾ ਸਿੱਖ ਹਾਂ, ਆਖੇ ਤਾਂ ਤੈਨੂੰ ਬਾਬੇ ਗੁਰੂ ਅਰਜਨ ਦੇਵ ਕੋਲ ਛੱਡ ਆਵਾਂ। ਮੁੱਕ ਦੀ ਗੱਲ, ਬਾਬਾ ਅਦਲੀ ਬਾਬੇ ਬਿਧੀ ਚੰਦ ਨੂੰ ਗੁਰੂ ਅਰਜਨ ਦੇਵ ਮਹਾਰਾਜ ਦੇ ਕੋਲ ਛੱਡ ਕੇ ਆਪਣੇ ਡੇਰੇ ਨੂੰ ਚਲੇ ਗਿਆ। ਗੁਰੂ ਅਰਜਨ ਦੇਵ ਕਹਿਣ ਲੱਗੇ, ਸਿੱਖਾ ਅੱਜ ਤੋਂ ਬਾਅਦ ਚੋਰੀ ਨਹੀਂ ਕਰਨੀ। ਕਹਿੰਦਾ, ਨਹੀਂ ਮਹਾਰਾਜ, ਚੋਰੀ ਨਹੀਂ ਕਰਦਾ। ਸੰਗਤਾਂ ਪ੍ਰਸ਼ਾਦਾ ਛਕਣ ਗਈਆਂ, ਬਾਬੇ ਬਿਧੀ ਚੰਦ ਦੀ ਡਿਊਟੀ ਲੱਗ ਗਈ ਜੋੜਿਆਂ ਦੀ ਸੇਵਾ ਕਰਨ ਦੀ। ਮਨ ਵਿੱਚ ਸੋਚਦਾ ਹੈ ਵੀ ਗੁਰੂ ਅਰਜਨ ਦੇਵ ਨੇ ਚੋਰੀ ਕਰਨ ਤੋਂ ਰੋਕਿਆ, ਹੇਰਾਫੇਰੀ ਕਰਨ ਤੋਂ ਤਾਂ ਨਹੀਂ ਰੋਕਿਆ। ਇਹਨੇ ਇੱਕ ਛਿੱਤਰ ਕਿਸੇ ਦਾ ਇੱਧਰੋਂ ਚੁੱਕਿਆ, ਉਹ ਦੂਜੇ ਬੰਨੇ ਜਾ ਰੱਖਿਆ, ਉੱਧਰੋਂ ਦੂਜੇ ਦਾ ਛਿੱਤਰ ਚੁੱਕਿਆ, ਇੱਧਰ ਲੈਣ ਲਗਾਇਆ। ਆਈ ਸੰਗਤ ਪ੍ਰਸ਼ਾਦਾ ਛੱਕ ਕੇ ਰੌਲਾ ਪੈ ਗਿਆ, ਇੱਕ ਇੱਕ ਬੂਟ ਗਈ ਪੈਰੀ ਪਾਈ ਫਿਰਨ। ਬਾਬਾ ਬਿਧੀ ਚੰਦ ਹੱਸ ਰਿਹਾ, ਗੁਰੂ ਅਰਜਨ ਦੇਵ ਕਹਿਣ ਲੱਗੇ, ਭਾਈ ਸਿੱਖਾ ਤੈਨੂੰ ਆਖਿਆ ਸੀ ਚੋਰੀ ਨਹੀਂ ਕਰਨੀ, ਪਾਇਆ ਹੀ ਰਫੜ। ਹੱਸ ਕੇ ਕਹਿਣ ਲੱਗਾ, ਮਹਾਰਾਜ ਤੁਸੀਂ ਚੋਰੀ ਤੋਂ ਰੋਕਿਆ ਸੀ, ਹੇਰਾਫੇਰੀ ਤਾਂ ਕਰਨ ਤੋਂ ਨਹੀਂ ਰੋਕਿਆ, ਮੇਰਾ ਮਨ ਬਣਿਆ ਮੈਂ ਹੇਰਾਫੇਰੀ ਕੀਤੀ ਹੈ। ਮਹਾਰਾਜ ਕਹਿਣ ਲੱਗੇ, ਹੁਣ ਹੇਰਾਫੇਰੀ ਵੀ ਨਹੀਂ ਕਰਨੀ। ਉਹ ਬਹਾਦਰ ਬਾਬਾ ਬਿਧੀ ਚੰਦ ਕਹਿੰਦਾ, ਉਹ ਇੰਨਿਆ ਜਣਿਆ ਜਾਣਾ ਦਿਸ਼ਾਲੇ ਲੈਣ ਵਾਸਤੇ, ਇੱਕ ਸਿੱਖ ਦਾ ਕੰਮ ਹੈ, ਮਹਾਰਾਜ ਦੀ ਮਿਹਰ ਹੋਵੇ ਇੱਕ ਬੰਦਾ ਇਹ ਕੰਮ ਕਰ ਸਕਦਾ ਹੈ। ਛੇਵੇਂ ਪਾਤਸ਼ਾਹ ਕਹਿਣ ਲੱਗੇ, ਬਿਧੀ ਚੰਦਾ ਅਸੀਂ ਤੇਰੀ ਡਿਊਟੀ ਲਾਉਂਦੇ ਹਾਂ, ਤੂੰ ਇਹ ਦਿਸ਼ਾਲੇ ਪੱਟੀ 'ਚੋਂ ਗੁਰੂ ਕੇ ਦਿਸ਼ਾਲੇ ਲੈ ਕੇ ਆਉਣਾ। ਛੇਵੇਂ ਪਾਤਸ਼ਾਹ ਨੂੰ ਨਮਸਕਾਰ ਕਰਕੇ ਬਹਾਦਰ ਬਾਬਾ ਬਿਧੀ ਚੰਦ ਤੁਰਿਆ। ਹੁਣ ਰਾਧਾ ਹੈ ਛੇਵੇਂ ਪਾਤਸ਼ਾਹ ਨੂੰ, ਰਾਧਾ ਹੈ ਗੁਰੂ ਨਾਨਕ ਪਾਤਸ਼ਾਹ ਨੂੰ, ਮਹਾਰਾਜ ਕੰਮ ਤੁਹਾਡਾ ਹੈ, ਤੁਸਾਂ ਕਰਨਾ। ਕਿਵੇਂ ਬਿਧੀ ਚੰਦ ਬਹਾਦਰ ਮਨ ਵਿੱਚ ਵਿਉਂਤਾ ਲਾ ਕੇ ਗੁਰੂ ਸਾਹਿਬਾਂ ਦੀ ਆਰਾਧਨਾ ਕਰਦਾ ਪੱਟੀ ਨੂੰ ਤੁਰਿਆ ਆਉਂਦਾ? ਉਸ ਵੇਲੇ ਦਾ ਸੀਨ ਮੇਰੇ ਸਾਥੀ ਐਂ ਬਿਆਨ ਕਰ ਰਹੇ ਨੇ। ਸੀਸ ਨਵਾ ਕੇ ਸਤਿਗੁਰਾਂ ਨੂੰ ਤੇ ਜਾਂਦਾ ਤੁਰਿਆ ਸੀ, ਰਸਤੇ ਦੇ ਵਿੱਚ ਜਾਂਦੇ ਨੂੰ ਇੱਕ ਫੁਰਨਾ ਫੁਰਿਆ ਸੀ। ਬਣ ਗਿਆ ਪੱਕਾ ਪਠਾਣ ਤੇ ਬੋਲੀ ਉਹ ਬੁਲਾਉਂਦਾ ਏ, ਛੇਵੇਂ ਗੁਰ ਦਾ ਚੇਲਾ ਜਾਂਦਾ ਏਦਾਂ ਗਾਉਂਦਾ ਏ। ਮੰਜਲੋ ਮੰਜਲੀ ਚੱਲ ਪਿਆ ਕੋਈ ਖਾਸ ਨਿਸ਼ਾਨਾ ਸੀ, ਜਿਹ ਜੋ ਦੇ ਦਾ ਮਾਲਕ ਦੇ ਕਰ ਨਾਲ ਯਾਰਾਨਾ ਸੀ। ਡੇੜ ਪਾਈ ਸਲਵਾਰ ਤੇ ਸੋਟੀ ਪਿਆ ਹਲਾਉਂਦਾ ਏ, ਛੇਵੇਂ ਗੁਰ ਦਾ ਚੇਲਾ ਜਾਂਦਾ ਏਦਾਂ ਗਾਉਂਦਾ ਏ। ਉੱਚੀ ਅੱਡੀ ਜੁੱਤੀ ਪੱਗ ਪਠਾਣੀ ਕੀਤੀ ਐ, ਪੜਦਾ ਜਾਂਦਾ ਬਾਣੀ ਜੋ ਸਤਿਗੁਰੂ ਦੀ ਰੀਤੀ ਐ। ਜਦੋਂ ਪਿਆਰ ਜਗਾਵੇ ਪਰੀਆਂ ਨੂੰ ਪਰਮਾਉਂਦਾ ਏ, ਛੇਵੇਂ ਗੁਰ ਦਾ ਚੇਲਾ ਜਾਂਦਾ ਏਦਾਂ ਗਾਉਂਦਾ ਏ। ਓ ਸੱਜੇ ਬੜਾ ਪਠਾਣ, ਸੱਜੇ ਬੜਾ ਪਠਾਣ, ਜਵਾਨੀ ਧਮਕਾਂ ਮਾਰੇ ਪਈ, ਬੁੱਲਾਂ ਤੋਂ ਕੁਝ ਬੋਲੇ ਸੋਚੀ ਅਕਲ ਵਿਚਾਰੇ ਪਈ। ਰਮਜ ਨਾ ਸਮਝੇ ਕੋਈ ਹਰ ਕੋਈ ਪੇਰ ਨਾ ਪਾਉਂਦਾ ਏ, ਛੇਵੇਂ ਗੁਰ ਦਾ ਚੇਲਾ ਜਾਂਦਾ ਏਦਾਂ ਗਾਉਂਦਾ ਏ। ਸ਼ੇਰ ਨਿਕਲ ਕੇ ਜੰਗਲ ਦਾ ਜੋ ਤੁਰਿਆ ਪੱਟੀ ਨੂੰ, ਕਿਹੜਾ ਘੱਟ ਗੁਜ਼ਾਰੇ ਹਰ ਕੋਈ ਪੈਂਦਾ ਖੱਟੀ ਨੂੰ। ਇਸੇ ਤਰ੍ਹਾਂ ਬਹਾਦਰ ਪੱਟੀ ਲਾਗੇ ਆਉਂਦਾ ਏ, ਛੇਵੇਂ ਗੁਰ ਦਾ ਚੇਲਾ ਜਾਂਦਾ ਏਦਾਂ ਗਾਉਂਦਾ ਏ। ਪੱਟੀਆਂ ਉਰਲੀ ਸੱਕੀ ਉੱਤੋਂ ਹੱਥ ਮੂੰਹ ਧੋ ਕੇ
ਯਾਦ ਕਰੇਂਦਾ ਸਤਿਗੁਰ ਨੂੰ ਇੱਕ ਜਗ੍ਹਾ ਖਲੋ ਕੇ ਤੇ ਦੁਨੀਆਂ ਦਾ ਭਲਾ ਕਰੀ ਮੁੱਖੋਂ ਫੁਰਮਾਉਂਦਾ ਏ ਛੇਵੇਂ ਗੁਰ ਦਾ ਚੇਲਾ ਜਾਂਦਾ ਏਦਾਂ ਗਾਉਂਦਾ ਏ ਧਰਦੇ ਆਕਾਸ਼ ਖਲਾਰੇ ਧਰਦੇ ਆਕਾਸ਼ ਖਲਾਰੇ ਜਿਸਨੇ ਬਾਜੋਂ ਥੰਮਾਂ ਤੋਂ ਬੰਦੇ ਰਹਿ ਅਧੂਰੇ ਬਿਨ ਨੇਕੀ ਨਾ ਕੰਮਾਂ ਤੋਂ ਗਾਲ ਪਏ ਤੇ ਢੋਲ ਨੂੰ ਹਰ ਕੋਈ ਵਜਾਉਂਦਾ ਏ ਛੇਵੇਂ ਗੁਰ ਦਾ ਚੇਲਾ ਜਾਂਦਾ ਏਦਾਂ ਗਾਉਂਦਾ ਏ ਇਹਦਾ ਪੀਰ ਹੈ ਉਹ ਜੋ ਨੱਥ ਚੰਦੂ ਨੂੰ ਪਾਉਂਦਾ ਏ ਜੋਗੀ ਵਰਗਾ ਸ਼ਹਿਰਾਂ ਤੋਂ ਕਾਤਾ ਲਿਖਵਾਉਂਦਾ ਏ ਮੁਗਤੇ ਸਰਦਾਰ ਉਸ ਨੂੰ ਸੀਸ ਨਵਾਉਂਦਾ ਏ ਛੇਵੇਂ ਗੁਰ ਦਾ ਚੇਲਾ ਜਾਂਦਾ ਏਦਾਂ ਗਾਉਂਦਾ ਏ ਜਿਹੜਿਆਂ ਸੱਜਣਾਂ ਨੇ ਪੱਟੀ ਸ਼ਹਿਰ ਵੇਖਿਆ ਉਹ ਜਾਣਦੇ ਨੇ ਕਿ ਹਰੀਕਿਆਂ ਦੇ ਪੱਤਣ ਤੋਂ ਪੱਟੀ ਨੂੰ ਜਾਣ ਵਾਸਤੇ ਰਸਤੇ ਵਿੱਚ ਇੱਕ ਸੱਕੀ ਆਉਂਦੀ ਹੈ। ਉਹ ਸੱਕੀ ਨੂੰ ਪਾਰ ਕਰਕੇ ਬਹਾਦਰ ਬਿਧੀ ਚੰਦ ਨੇ ਹੱਥ ਮੂੰਹ ਧੋ ਕੇ ਅਰਦਾਸ ਕੀਤੀ ਛੇਵੇਂ ਪਾਤਸ਼ਾਹ ਮਹਾਰਾਜ ਮੈਂ ਆਪਣੇ ਕੰਮ ਵਿੱਚ ਕਾਮਯਾਬ ਹੋ ਜਾਵਾਂ। ਬਣਿਆ ਹੋਇਆ ਪਠਾਨ ਖੱਬੇ ਮੋਢੇ 'ਤੇ ਸੁੱਟਿਆ ਹੋਇਆ ਉਹ ਦਿਸ਼ਾਲਾ ਜਿਹੜਾ ਇਹਨਾਂ ਬਚਾ ਕੇ ਖੜਿਆ ਸੀ ਕਸ਼ਮੀਰ ਦੀਆਂ ਸੰਗਤਾਂ ਨੇ ਕੁਦਰਤੀ ਜਿਸ ਵੇਲੇ ਪੱਟੀ 'ਚ ਦਾਖਲ ਹੋਇਆ ਉਹੋ ਹੀ ਮਿਰਜ਼ੇ ਜਿਨ੍ਹਾਂ ਦਿਸ਼ਾਲੇ ਖੋਏ ਸੀ ਉਹ ਇੱਕ ਤਖ਼ਤ ਪੋਸ਼ 'ਤੇ ਬੈਠੇ ਨੇ ਇਹ ਤਾਸ਼ ਖੇਡ ਰਹੇ ਨੇ। ਇਹਨੇ ਆਵਾਜ਼ ਦਿੱਤੀ ਪਈ ਦਿਸ਼ਾਲੇ ਵੇਚ ਲਓ ਮੇਰੇ ਵਰਗਾ ਵਪਾਰੀ ਨਿਤ ਨਿਤ ਨਹੀਂ ਆਊਗਾ। ਇਹਨਾਂ ਆਵਾਜ਼ ਮਾਰੀ ਹੋਏ ਵਪਾਰੀਆ ਉਰੇ ਆ ਸਾਡੇ ਕੋਲ ਪਹੁੰਚ ਗਿਆ ਤਾਸ਼ ਖੇਡਦਿਆਂ ਖਾਨਾਂ ਦੇ ਕੋਲ ਕਹਿੰਦਾ ਕੀ ਖਰੀਦਦਾ ਕਹਿੰਦਾ ਦਿਸ਼ਾਲੇ ਖਰੀਦਦਾ ਇਹੋ ਜਿਹੇ ਦਿਸ਼ਾਲੇ ਖਰੀਦਣੇ ਨੇ ਇਹਦੇ ਨਾਲ ਦੇ ਹੋਣਗੇ ਤਾਂ ਜਿੰਨਾ ਮੁੱਲ ਕੋਈ ਮੰਗੇਗਾ ਦਿਆਂਗਾ ਇਹ ਤੋਂ ਮਾੜੇ ਨਹੀਂ ਮੈਂ ਖਰੀਦਣੇ ਚੰਗੇ ਹੋਣ ਤਾਂ ਬਹੁਤੀ ਕੀਮਤ ਦੇ ਸਕਦਾ। ਵੱਡੇ ਖਾਨਜ਼ਾਦੇ ਨੇ ਵੱਡੇ ਨਵਾਬ ਨੇ ਵੱਡੇ ਮਿਰਜ਼ੇ ਨੇ ਇੱਕ ਮੁੰਡੇ ਨੂੰ ਆਵਾਜ਼ ਮਾਰ ਕੇ ਆਖਿਆ ਜਾਓ ਕਾਕਾ ਸਾਡਿਆਂ ਮਹਿਲਾਂ 'ਚ ਜਾ ਕੇ ਬੇਗਮਾਂ ਨੂੰ ਕਹੀਂ ਜਿਹੜੇ ਦਿਸ਼ਾਲੇ ਪਰਸੋਂ ਖਰੀਦੇ ਨੇ ਨਾ ਆਪਾਂ ਉਹ ਦੇ ਵਪਾਰੀ ਆਇਆ ਪੈਸੇ ਵੱਟ ਲਈਏ। ਇਹ ਮੁੰਡਾ ਗਿਆ ਬੇਗਮਾਂ ਤੋਂ ਦਿਸ਼ਾਲੇ ਲੈ ਕੇ ਆ ਗਿਆ ਬਿਧੀ ਚੰਦ ਨੇ ਡੋਰੇ ਨਾਲ ਡੋਰਾ ਰਲਾ ਕੇ ਵੇਖਿਆ ਬਰ ਨਾਲ ਬਰ ਰਲਾ ਕੇ ਵੇਖਿਆ ਕਿਸਮ ਰਲਾ ਕੇ ਵੇਖੀ ਹੈ ਕਹਿੰਦਾ ਇਹ ਨਹੀਂ ਚੰਗੇ। ਤੁਸੀਂ ਆਮ ਵੇਖਿਆ ਜਦੋਂ ਵਪਾਰੀ ਪਿੰਡਾਂ 'ਚ ਆਉਂਦੇ ਨੇ ਕੋਈ ਮੱਝ ਵੇਚਣੀ ਚਾਹੁੰਦਾ ਉਹਨੂੰ ਪੁੱਛਦੇ ਦੱਸ ਕੀ ਲੈਣਾ ਉਹ ਕਹਿੰਦਾ 3500 ਲੈਣਾ। ਅੱਜ ਦੇ ਜ਼ਮਾਨੇ ਦੀ ਗੱਲ ਨਹੀਂ ਇਹ ਉਦੋਂ ਦੀ ਗੱਲ ਹੈ ਭਾਈ ਜਦੋਂ ਰੁਪਈਏ ਦੀ 3 ਮਣ ਕਣਕ ਕੱਚੀ 3 ਮਣ ਵਿਕਦੀ ਸੀ। ਬਹਾਦਰ ਬਿਧੀ ਚੰਦ ਵਪਾਰ ਕਿਹਾ ਹੋਇਆ ਦਿਸ਼ਾਲੇ ਲੈਣ ਮੈਂ ਗੱਲ ਕਰ ਰਿਹਾ ਸਾਂ ਪਿੰਡਾਂ 'ਚ ਜਦੋਂ ਆਉਂਦੇ ਨੇ ਮੱਝਾਂ ਖਰੀਦਣ ਕੋਈ ਕਹਿੰਦਾ 10 ਜੱਟਾ ਇਹ ਮੱਝ ਦਾ ਕੀ ਲੈਣਾ ਉਹ ਕਹਿੰਦਾ 3500 ਲੈਣਾ। ਖਰੀਦਣ ਵਾਲਾ ਕਹਿੰਦਾ ਓਏ ਨਾ ਇਹਦੇ ਸਿੰਘ ਚੰਗੇ ਨਾ ਇਹਦੀ ਪੂਛ ਚੰਗੀ ਨਾ ਇਹਦਾ ਰੰਗ ਚੰਗਾ ਨਾ ਇਹਦੇ ਥਣ ਚੰਗੇ 3500 ਕਾਹਦਾ ਲੈਣਾ। 4-5 ਬੰਦੇ ਮੋਤਬਰ ਆ ਜਾਂਦੇ ਨੇ ਪੈ ਕੇ ਵਿੱਚ ਦੋਵਾਂ ਤਰ੍ਹਾਂ ਨੂੰ ਕਹਿ ਕੇ ਵਪਾਰੀ ਨੂੰ ਕੁਝ ਕਹਿੰਦੇ ਨੇ ਕੁਝ ਵੇਚਣ ਵਾਲੇ ਨੂੰ ਕਹਿੰਦੇ ਨੇ ਸੌਦਾ ਹੋ ਜਾਂਦਾ ਹੈ 2000 ਦੇ ਕਰੀਬ। ਉਹ ਵਪਾਰੀ ਮੱਝ ਖਰੀਦਦਾ ਹੈ ਮੰਡੀ ਵਿੱਚ ਜਾਣ ਤੋਂ ਪਹਿਲਾਂ ਉਹਨੂੰ ਨਵਾਲਦਾ ਹੈ ਉਹਦੇ ਸਿੰਗਾਂ ਨੂੰ ਤੇਲ ਲਾਉਂਦਾ ਹੈ ਉਹਨੂੰ ਚਮਕਾ ਕੇ ਜਦੋਂ ਮੰਡੀ ਵਿੱਚ ਜਾਂਦਾ ਚਾਨਣੀ ਲਾ ਕੇ ਉਹਦੇ ਥੱਲੇ ਮੱਝ ਬੰਨ ਦਿੰਦਾ। ਫਿਰ ਜੇ ਕੋਈ ਖਰੀਦਣ ਵਾਲਾ ਆ ਜੇ ਭਈ 10 ਵਪਾਰੀ ਆ ਇਸ ਮੱਝ ਦਾ ਕੀ ਲੈਣਾ ਉਹ ਭਾਵੇਂ 6ਵੇਂ ਸੂਏ ਸੋਹਣਾ ਹੋਵੇ ਕਹਿੰਦਾ ਇਸ ਝੋਟੀ ਦੀ ਗੱਲ ਕਰਦਾ ਕਿਉਂਕਿ ਇਹਨੇ ਵੇਚਣੀ ਆ। ਕਹਿੰਦਾ 10 ਫਿਰ ਕੀ ਲੈਣਾ ਕਹਿੰਦਾ ਰੁਪਈਆ ਲੈਣਾ 3500 ਕਹਿੰਦਾ 3500 ਕਾਹਦਾ ਕਹਿੰਦਾ ਤੈਨੂੰ ਪਤਾ ਨਹੀਂ ਭਾਈ ਇਹ ਬੜੀ ਨਸਲ ਦੀ ਮੱਝ ਹੈ ਇਹਦੀ ਨਾਨੀ ਪੀਪਾ ਪੀਪਾ ਦੁੱਧ ਹੀ ਦਿੰਦੀ ਹੁੰਦੀ ਸੀ ਜਦੋਂ ਵੇਚਣੀ ਹੋਵੇ ਨਾ ਉਦੋਂ ਫਿਰ ਨਾਨੀ ਦੀਆਂ ਸਿਫਤਾਂ ਕਰਦਾ। ਹੁਣ ਬਹਾਦਰ ਬਿਧੀ ਚੰਦ ਨੇ ਇਹ ਦਿਸ਼ਾਲੇ ਖਰੀਦਣੇ ਨਹੀਂ ਕਹਿੰਦਾ ਇਹ ਖੋਟੇ ਨੇ ਇਹ ਖਰੇ ਨਹੀਂ ਇਹ ਚੰਗੇ ਨਹੀਂ ਮੈਂ ਖਰੇ ਲੈਣੇ ਨੇ। ਕਿਹੋ ਜਿਹਾ ਵਪਾਰੀ ਹੈ ਉਸ ਦੀਆਂ ਗੱਲਾਂ ਦੱਸਦਾ ਜਿਹੜੀਆਂ ਗੱਲਾਂ ਕਰਦਾ ਖਾਨਾਂ ਨਾਲ ਉਸਦਾ ਵੇਰਵਾ ਮੇਰੇ ਸਾਥੀ ਐਂਉਂ ਪੇਸ਼ ਕਰਦੇ ਨੇ ਜੀ ਸੁਣੀਏ।
ਫਿਰੇ ਉਲਾਦੀ ਇੱਧਰ ਉੱਧਰ ਖੋਰੇ ਵਪਾਰੀ ਕਿੱਤੇ ਦਾ, ਸਾਨੂੰ ਚੇਤੇ ਨਹੀਂ ਉਹ ਥਾਵਾਂ, ਪਤਾ ਪੁੱਛਦਾ ਜਿੱਥੇ ਦਾ। ਮੇਰੀ ਨਿਗਾਹ ਕਹੇ ਝੂਠੇ, ਤੁਹਾਡੀ ਨਜ਼ਰੀ ਸੱਚ ਦੇ, ਮੈਂ ਲੈਣੇ ਨੇ ਖਰੇ ਦਸ਼ਾਲੇ, ਇਹ ਮੈਨੂੰ ਨਾ ਜੱਚਦੇ। ਤੁਹਾਡੇ ਭਾਣੇ ਭੋਲਾ ਕੋਈ, ਮੈਂ ਚੀਜ਼ਾਂ ਦਾ ਜਾਣੂ ਹਾਂ, ਖਰੇ ਖੋਟੇ ਦੀ ਪਰਖ ਹੈ ਮੈਨੂੰ, ਅਸਲੀ ਚੀਜ਼ ਪਛਾਣੂ ਹਾਂ। ਅਰਸ਼ੀ ਜਾਂਦੀ ਨਿਗਾਹ ਪਛਾਣੀ, ਨੇਤਰ ਲਾਟੂ ਕੱਚਦੇ, ਮੈਂ ਲੈਣੇ ਨੇ ਖਰੇ ਦਸ਼ਾਲੇ, ਇਹ ਮੈਨੂੰ ਨਾ ਜੱਚਦੇ। ਪੱਟੀ ਪੱਟੀ ਸੁਣਦੇ ਰਹਿਆ, ਪੱਟੀ ਪੱਟੀ ਸੁਣਦੇ ਰਹਿਆ, ਮਾਲ ਮਿਲੂ ਤਾਂ ਮੰਨਾਂਗੇ, ਸੁਣ ਚੰਗਿਆਂ ਤੋਂ ਚੰਗੀਆਂ ਗੱਲਾਂ, ਘੁੱਟ ਕੇ ਪੱਲੇ ਬੰਨਾਂਗੇ। ਅੱਖੀ ਵੇਖ ਜੋ ਮੋਰਾ ਖਾਂਦੇ, ਉਹ ਵਿਰਲੇ ਜਨ ਬਚਦੇ, ਮੈਂ ਲੈਣੇ ਨੇ ਖਰੇ ਦਸ਼ਾਲੇ, ਇਹ ਮੈਨੂੰ ਨਾ ਜੱਚਦੇ। ਤੁਹਾਡਾ ਮਾਲ ਚਾਹੇ ਲੱਖਾਂ ਦਾ, ਮੇਰੇ ਖਿਆਲ ਚ ਵੀ ਆਂਦੇ, ਉਹ ਤਾਂ ਚੱਲੋ ਅਸਾਂ ਵੀ ਖਾਣਾ, ਭਾਗ ਨਾਲ ਨੇ ਜੀਆਂ ਦੇ। ਉਹ ਬੰਦੇ ਵੀ ਵੇਖੇ ਜਿਨ੍ਹਾਂ ਦੇ ਖਿਆਲ ਆਕਾਸ਼ੀ ਨੱਚਦੇ, ਮੈਂ ਲੈਣੇ ਨੇ ਖਰੇ ਦਸ਼ਾਲੇ, ਇਹ ਮੈਨੂੰ ਨਾ ਜੱਚਦੇ। ਸੁਣਿਆ ਸੀ ਪੱਟੀ ਦਾ ਸੂਬਾ ਬੜਾ ਪਾਰਕੂ ਚੀਜ਼ਾਂ ਦਾ, ਲੱਖਪਤੀਆਂ ਦਾ ਯਾਰ ਨੀ ਕੋਈ, ਮਾਲਕ ਇਹਨਾਂ ਰੀਜਾਂ ਦਾ। ਇਹਦਾ ਖਬਰੇ ਰਾਜ ਨੀ ਚੰਗਾ, ਭੱਠ ਪਾਪਾਂ ਦੇ ਮੱਚਦੇ, ਮੈਂ ਲੈਣੇ ਨੇ ਖਰੇ ਦਸ਼ਾਲੇ, ਇਹ ਮੈਨੂੰ ਨਾ ਜੱਚਦੇ। ਜਾਣੀ ਤੁਸੀਂ ਜਾਣਦੇ ਪਰਖਾਂ, ਜਾਂ ਫਿਰ ਖੁਦ ਖਰੀਦੇ ਨਹੀਂ, ਜਾਂ ਇਹ ਤੁਹਾਨੂੰ ਮੁਫਤ ਮਿਲੇ ਨੇ, ਜਾਂ ਮਨ ਸਹੀ ਅਕੀਦੇ ਨਹੀਂ। ਸੁੱਚੇ ਦੀਆਂ ਕਿਸਮਾਂ ਦੇ ਤਾਰਾਂ ਲੂਣੂ ਦੇ ਵਿੱਚ ਰਚਦੇ, ਮੈਂ ਲੈਣੇ ਨੇ ਖਰੇ ਦਸ਼ਾਲੇ, ਇਹ ਮੈਨੂੰ ਨਾ ਜੱਚਦੇ। ਮੋਢਿਆਂ ਉੱਤੋਂ ਲਾ ਕੇ ਆਪਣਾ, ਕਹਿੰਦਾ ਐਸੇ ਚਾਹੀਏ ਜੀ, ਜਾਂ ਫਿਰ ਜੱਚਦਾ ਮੁੱਲ ਕਰੋ ਤੇ, ਜਾਂ ਫਿਰ ਅੱਗੇ ਜਾਈਏ ਜੀ। ਜੋਗੀ ਆਖੇ ਗੁਰਮੁਖ ਸਿੰਘਾ, ਕੂੜ ਜਰਾਨੇ ਖੱਚਦੇ, ਮੈਂ ਲੈਣੇ ਨੇ ਖਰੇ ਦਸ਼ਾਲੇ, ਇਹ ਮੈਨੂੰ ਨਾ ਜੱਚਦੇ। ਕਹਿੰਦਾ ਜੇ ਤੇ ਇਹਦੇ ਨਾਲ ਦੇ ਹੈਗੇ, ਇਹਨਾਂ ਬੜਾ ਰੌਲਾ ਪਾਇਆ, ਇਹਦੇ ਨਾਲ ਰਲਦੇ ਨੇ, ਇਹੋ ਜਿਹੇ ਨੇ, ਇਸੇ ਕਿਸਮ ਦੇ ਨੇ, ਪਰ ਇਹਨੇ ਫ੍ਰੀ ਲਿਜਾਣੇ ਨੇ, ਕੀਮਤ ਕਿੱਥੇ ਖਰਚਦਾ। ਇਹ ਤੁਰਨ ਲੱਗਾ, ਚੰਗਾ ਬਈ ਅਸੀਂ ਜਾਂਦੇ ਹਾਂ, ਸੁਣਿਆ ਸੀ ਪੱਟੀ 9 ਲੱਖੀ ਹੈ, ਸੁਣਿਆ ਸੀ ਇੱਥੋਂ ਚੰਗਾ ਚੰਗਾ ਮਾਲ ਮਿਲਦਾ, ਪਰ ਸਾਡਾ ਮਸਲਾ ਹੱਲ ਨਹੀਂ ਹੋਇਆ। ਤੁਰਨ ਲੱਗੇ, ਬਿਧੀ ਚੰਦ ਨੇ ਆਪਣੇ ਗੀਚੀ 'ਚ ਥੋੜ੍ਹਾ ਜਿਹਾ ਖੁਰਕਿਆ। ਇਹਨਾਂ ਮੁਗਲਾਂ 'ਚੋਂ ਇੱਕ ਕਹਿੰਦਾ, ਉਹ ਇਹ ਖਤਰਨਾਕ ਬੰਦਾ ਜਾਪਦਾ ਹੈ, ਇਹ ਜਿਹੜਾ ਗੀਚੀ 'ਚ ਖੁਰਕਦਾ, ਇਹ ਕੋਈ ਚੰਦ ਚੜ੍ਹਾਊਗਾ। ਕਹਿਣ ਲੱਗਾ ਭਾਈ ਕੀ ਸ਼ੱਕ ਪੈ ਗਿਆ? ਕਹਿੰਦੇ ਤੇਰੇ ਵਰਗਾ ਇੱਕ ਜੱਟ ਅਦਾਲਤ ਵਿੱਚ ਅਸਾਂ ਅਗਵਾਈ ਦਿੰਦਾ ਵੇਖਿਆ। ਬਿਧੀ ਚੰਦ ਕਹਿੰਦਾ ਕਿਹੜੀ ਅਗਵਾਈ ਦਿੱਤੀ ਉਹਨਾਂ? ਕਹਿੰਦਾ ਚੋਰ ਨੇ ਘੋੜੀ ਕੱਢੀ ਹੋਈ ਸੀ, ਉੱਥੇ ਅਗਵਾਈ ਦੇਣੀ ਸੀ ਵੀ ਇਹ ਮੈਂ ਵੇਖਿਆ ਬੰਦਾ ਘੋੜੀ ਲਈ ਜਾਂਦਾ ਸੀ। ਹਾਕਮ ਨੇ ਪੁੱਛਿਆ, ਜੱਟਾ ਇਹ ਬੰਦਾ ਤੂੰ ਵੇਖਿਆ? ਕਹਿੰਦਾ ਵੇਖਿਆ ਨਹੀਂ, ਅਤੇ ਹੋਰ ਐਵੇਂ ਅਗਵਾਈ ਦੇਣ ਆ ਗਿਆ? ਕਹਿੰਦਾ ਫਿਰ ਤੂੰ ਕੀ ਵੇਖਿਆ? ਕਹਿੰਦਾ ਇਹ ਘੋੜੀ ਲਈ ਜਾਂਦਾ ਸੀ, ਇਹ ਕੁਮਾਦ ਦੀ ਤੋੜੀ ਦੇ ਓਹਲੇ ਮੇਰੇ ਸਾਹਮਣੇ ਘੋੜੀ ਲੈ ਕੇ ਹੋਇਆ।
ਫਿਰ ਕੀ ਹੋਇਆ? ਬਾਬੇ ਵਿਧੀ ਚੰਦ ਨੇ ਇਹਨਾਂ ਨੂੰ ਪੁੱਛਿਆ, ਕਹਿੰਦੇ ਫਿਰ ਕੀ ਹੋਣਾ ਸੀ? ਚੋਰ ਨੂੰ ਪਤਾ ਸੀ ਵੀ ਇਸ ਜੱਟ ਨੇ ਅਗਵਾਈ ਦੇਣ ਦੇ 20 ਰੁਪਈਏ ਲੈਣੇ ਨੇ, ਇਹਨੇ ਓਹਲਾ ਜਿਹਾ ਕਰਕੇ ਅਗਵਾਹ ਨੂੰ ਵਿਖਾਲ ਕੇ 2 ਉਂਗਲਾਂ ਖੜੀਆਂ ਕਰ ਦਿੱਤੀਆਂ, ਓਏ ਤੂੰ 1 20 ਲੈਣੀ ਆ। ਉਦੋਂ ਇਸ ਤਰ੍ਹਾਂ ਦੇ ਹਿਸਾਬ ਚੱਲਦੇ ਸੀ, 1 20 2 20 3 20 5 20 10 20, ਇਹਨੇ 2 ਉਂਗਲਾਂ ਖੜੀਆਂ ਕੀਤੀਆਂ ਵੀ 20 ਰੁਪਈਏ ਲੈਣੇ ਨੇ, ਮੈਂ 40 ਦਊਂਗਾ, ਮੈਂ 2 20 ਦਊਂਗਾ ਪਰ ਅਗਵਾਈ ਬਦਲ ਦੇ। ਕਹਿੰਦਾ ਫਿਰ ਉਸ ਜੱਟ ਨੇ ਗੀਚੀ 'ਚ ਖੁਰਕਿਆ, ਕਹਿੰਦਾ ਫਿਰ ਹਾਕਮ ਨੇ ਪੁੱਛਿਆ, ਜੱਟਾ ਤੂੰ ਆਹਨਾ ਘੋੜੀ ਲਈ ਜਾਂਦਾ ਸੀ? ਕਹਿੰਦਾ ਹਾਂ ਘੋੜੀ ਲਈ ਜਾਂਦਾ ਸੀ। ਕਹਿੰਦਾ ਫਿਰ? ਕਹਿੰਦਾ 10 ਕੁ ਮਿੰਟਾਂ ਪਿੱਛੋਂ ਉਹੀ ਘੋੜੀ, ਰੰਗਲੀ ਜਿਹੀ ਘੋੜੀ ਬਣਾ ਕੇ ਨਿਕਲ ਕਰਾ ਕੇ ਮੋਢੇ 'ਤੇ ਰੱਖੀ ਆਉਂਦਾ, ਮੈਂ ਵੇਖਿਆ 10 ਕੁ ਮਿੰਟਾਂ ਪਿੱਛੋਂ ਵਾਪਸ ਆ ਗਿਆ ਸੀ। ਹਾਕਮ ਪੁੱਛਦਾ, ਜੱਟਾ ਘੋੜੀ ਕਿਹੜੀ ਦੀ ਗੱਲ ਕਰਦਾ? ਕਹਿੰਦਾ ਹਾਕਮਾ ਤੂੰ ਕਿਹੜੀ ਘੋੜੀ ਦੀ ਗੱਲ ਕਰਦਾ? ਕਹਿੰਦਾ ਜੱਟਾ ਮੈਂ ਪੁੱਛਦਾ ਜੇ 'ਤੇ ਸਵਾਰੀ ਕਰੀ ਦੀ ਆ। ਜੱਟ ਕਹਿੰਦਾ ਫਿਰ ਮਾਫ਼ ਕਰਨਾ, ਮੈਂ ਗੱਲ ਕਰਦਾ ਜਿਸ ਘੋੜੀ ਨਾਲ ਸੇਵੀਆਂ ਵੱਟੀ ਦੀਆਂ। ਇਹਨਾਂ ਆਖਿਆ ਤੂੰ ਖਤਰਨਾਕ ਜਾਪਦਾ ਜਿਹੜਾ ਕੀਤੀ ਜੀ ਖੁਰਕਦਾ, ਪਰ ਇੱਕ ਗੱਲ ਯਾਦ ਰੱਖ, ਜੇ ਪੱਟੀ 'ਚੋਂ ਦਿਸ਼ਾਲੇ ਮਿਲ ਗਏ ਸਾਨੂੰ ਵਿਖਾਲ ਕੇ ਜਾਵੀਂ। ਕਹਿੰਦਾ ਵੀ ਵਿਖਾਲਣ ਦਾ ਮੇਰੇ ਕੋਲ ਟਾਈਮ ਨਹੀਂ ਹੋਣਾ, ਮੈਂ ਦਿਸ਼ਾਲੇ ਮਿਲ ਗਏ ਅਤੇ ਫੌਰਨ ਪਿੱਛੇ ਮੁੜ ਜਾਣਾ। ਇੱਕ ਕਹਿੰਦਾ ਉਹ ਇਹਨੂੰ ਪੁੱਛੋ ਇਹ ਰਹਿੰਦਾ ਕਿੱਥੇ ਆ, ਇਹਨਾਂ ਦਾ ਥਾਂ ਟਿਕਾਣਾ ਕਿਹੜਾ, ਇਹਦਾ ਜ਼ਿਲ੍ਹਾ ਕਿਹੜਾ, ਇਹਦਾ ਪਿੰਡ ਕਿਹੜਾ, ਇਹ ਠੱਗੀ ਨਾ ਹੋਏ ਕਿਤੇ ਠੱਗੀ ਮਾਰਨ ਆਇਆ, ਇਹ ਹੁਣ ਪੁੱਛਦੇ ਨੇ ਵਪਾਰੀਆ ਦੱਸ ਤੇਰਾ ਪਿੰਡ ਕਿਹੜਾ, ਤੇਰਾ ਥਾਂ ਕਿਹੜਾ, ਕਿੱਥੋਂ ਆਇਆ, ਕੰਮ ਕੀ ਕਰਦਾ। ਜਿਵੇਂ ਪੁੱਛਦੇ ਨੇ ਪੱਟੀ ਦੇ ਮਿਰਜ਼ੇ, ਮੇਰੇ ਸਾਥੀ ਇਸ ਛੰਦ ਵਿੱਚ ਐਂ ਬਿਆਨ ਕਰ ਰਹੇ ਨੇ, ਸੁਣੀਏ। ਕਾਬਲ ਦਾ ਪੇਸਿਓ ਪੰਜਾਬੀ ਆਪਦਾ, ਖਾਨ ਕਹਿੰਦੇ ਦੱਸ ਦੇ ਟਿਕਾਣਾ ਆਪਦਾ, ਨਸ਼ੇ ਵਿੱਚ ਰੱਜੇ ਬੋਲੇ ਹੰਕਾਰੀਆ, ਕਿਹੜਾ ਤੇਰਾ ਦੇਸ਼ ਦੱਸ ਦੇ ਵਪਾਰੀਆ, ਆਪਦਾ ਫਰਕ ਸਾਨੂੰ ਤੇਰੀ ਤੋਰ ਚ, ਦੇਸ ਪੈਸੇ ਅਣਪਾ ਨੂੰ ਖੋਟ ਚੋਰ ਚ, ਹੋਸ਼ ਕਰ ਜਲਾ ਕਾਬਲ ਕੰਧਾਰੀਆ, ਕਿਹੜਾ ਤੇਰਾ ਦੇਸ਼ ਦੱਸ ਦੇ ਵਪਾਰੀਆ, ਸਾਡੇ ਵੱਡੇ ਚਿਰਾਂ ਤੋਂ ਵਪਾਰ ਕਰਦੇ ਬਣੇ ਨੇ ਦੁਸ਼ਾਲੇ ਵੱਡੇ ਕਾਰੀਗਰ ਦੇ, ਵੱਡਿਆ ਪਰਖ ਦੇ ਕਰਨ ਹਾਰੀਆ, ਕਿਹੜਾ ਤੇਰਾ ਦੇਸ਼ ਦੱਸ ਦੇ ਵਪਾਰੀਆ, ਲੱਖ ਲੱਖ ਮੁੱਲ ਹੈ ਦੁਸ਼ਾਲੇ ਸਾਡਿਆਂ ਦਾ, ਸਾਨੂੰ ਸਾਰਾ ਪਤਾ ਏ ਹਿਸਾਬ ਤੁਹਾਡਿਆਂ ਦਾ, ਤੈਨੂੰ ਕੀ ਪਛਾਣ ਵੱਡਿਆ ਵਕਾਰੀਆ, ਕਿਹੜਾ ਤੇਰਾ ਦੇਸ਼ ਦੱਸ ਦੇ ਵਪਾਰੀਆ, ਸਾਡੇ ਨੇ ਦੁਸ਼ਾਲੇ ਬੜੇ ਸੁੱਚੀ ਤਾਰ ਦੇ, ਸੱਚ ਜਾਣ ਅਸੀਂ ਨਹੀਂ ਗਪੌੜੇ ਮਾਰਦੇ, ਖੇਡਦਾ ਕੀ ਖੇਡਾਂ ਵੱਡਿਆ ਖਿਡਾਰੀਆ, ਕਿਹੜਾ ਤੇਰਾ ਦੇਸ਼ ਦੱਸ ਦੇ ਵਪਾਰੀਆ, ਹਿੰਗ ਦਾ ਵਪਾਰੀ ਕਸਤੂਰੀ ਪਾਲਦਾ, ਵੇਖਿਆ ਹਜ਼ਾਰ ਠੱਗ ਤੇਰੇ ਨਾਲ ਦਾ, ਜਾਣੇ ਤੂੰ ਕਾਨੂੰਨ ਵੱਡੇ ਸਰਕਾਰੀਆ, ਕਿਹੜਾ ਤੇਰਾ ਦੇਸ਼ ਦੱਸ ਦੇ ਵਪਾਰੀਆ, ਗੱਲ ਕਰ ਪੀੜੀਓ ਤੇ ਹਾੜਾ ਪਾਵਾਂ ਮੈਂ, ਲੈਣੇ ਦੇ ਦਿਸ਼ਾਲੇ ਮੋੜ ਕੇ ਮੰਗਾਵਾਂ ਮੈਂ, ਪਾਲ ਦਾ ਸ਼ਿਕਾਰ ਫਿਰੇ ਤੂੰ ਸ਼ਿਕਾਰੀਆ, ਕਿਹੜਾ ਤੇਰਾ ਦੇਸ਼ ਦੱਸ ਦੇ ਵਪਾਰੀਆ, ਖੁਸ਼ੀ ਦਾ ਪਿਆਲਾ ਪੀ ਕੇ ਰੰਗ ਮਾਣ ਲੈ, ਨਾਲੇ ਦੁਸ਼ਾਲੇ ਅਸਲੀ ਪਛਾਣ ਲੈ, ਹੇਰਾ ਫੇਰੀ ਕਰੇ ਝੂਠੇ ਆਮਦਾਰੀਆ, ਕਿਹੜਾ ਤੇਰਾ ਦੇਸ਼ ਦੱਸ ਦੇ ਵਪਾਰੀਆ, ਚਲਾ ਜਾ ਭਰਾਵਾ ਨਹੀਂ ਤਾਂ ਫੇਰ ਆ ਜਾਵੀਂ, ਲੈ ਜੇ ਦੁਸ਼ਾਲੇ ਸਾਨੂੰ ਵੀ ਵਿਖਾ ਜਾਵੀਂ, ਭੁੱਲ ਜਾਂਦੇ ਜੋਗੀ ਵੱਡੇ ਕਲਾ ਤਾਰੀਆ, ਕਿਹੜਾ ਤੇਰਾ ਦੇਸ਼ ਦੱਸ ਦੇ ਵਪਾਰੀਆ। ਬਹਾਦਰ ਬਿਧੀ ਚੰਦ ਕਹਿੰਦਾ ਖਰੀਦ ਲੈਣੇ ਨੇ ਮੈਂ ਪੱਟੀ 'ਚੋਂ, ਮਾਲ ਮੈਨੂੰ ਮਿਲ ਜਾਣਾ ਇਹ ਯਕੀਨ ਹੋ ਗਿਆ,
ਪਰ ਇਹ ਮੇਰਾ ਵਾਅਦਾ ਪੱਕਾ ਨਹੀਂ ਵੀ ਮੁੜ ਕੇ ਤੁਹਾਨੂੰ ਮੈਂ ਵਿਖਾਲਣ ਆਵਾਂ ਕਿ ਨਾ ਆਵਾਂ। ਜਦੋਂ ਜੱਟ ਭੋਲਾ ਬਣ ਜਾਏ ਨਾ ਉਦੋਂ ਗੱਲਾਂ ਭੋਲੀਆਂ ਕਰਨ ਲੱਗ ਜਾਂਦਾ। ਜਦੋਂ ਪਾਕਿਸਤਾਨ ਬਣਿਆ ਸਾਰੇ ਸੱਜਣ ਜਾਣਦੇ, ਇਹ 1947 ਦੀ ਗੱਲ ਹੈ। 15 ਅਗਸਤ ਨੂੰ ਪਾਕਿਸਤਾਨ ਦਾ ਐਲਾਨ ਹੋਇਆ, ਬਹੁਤ ਸਾਰੇ ਲੋਕਾਂ ਨੇ ਬੜੀਆਂ ਲੁੱਟਾਂ ਮਾਰਾਂ ਕੀਤੀਆਂ। ਜਦੋਂ ਆਰਾਮ ਹੋ ਗਿਆ ਉਸ ਵੇਲੇ ਅਫਸਰ ਆਏ, ਪੁੱਛਣ ਲੱਗੇ ਵੀ ਕਿਹੜੇ ਕਿਹੜੇ ਬੰਦੇ ਨੇ ਕਿਹੜੀ ਕਿਹੜੀ ਚੀਜ਼ ਲੁੱਟੀ ਹੈ। ਬਹੁਤ ਸਾਰੇ ਸੱਜਣ, ਕੋਈ ਆਖੇ ਮੈਂ 2 ਬਲਦ ਲੁੱਟੇ ਨੇ, ਕੋਈ ਆਖੇ ਮੈਂ 2 ਮੱਝਾਂ ਆਉਂਦੀਆਂ, ਕੋਈ ਆਖੇ ਕੁਝ। ਇੱਕ ਭਗਵਾਨ ਸਿੰਘ ਸੀ ਸਾਡਾ ਚਾਚਾ ਲੱਗਦਾ ਸੀ ਬਰਾਦਰੀ 'ਚੋਂ, ਉਹ ਕਹਿੰਦਾ ਜੀ ਮੈਂ ਵੇਲਣਾ ਲਿਆਂਦਾ, ਮੈਂ ਵੇਲਣਾ ਪੇਸ਼ ਕਰੂੰਗਾ। ਜਦੋਂ ਲੋਕਾਂ ਨੇ ਜੋ ਕੁਝ ਲਿਖਾਇਆ ਉਹ ਵਾਪਸ ਨਾ ਕੀਤਾ। ਭਗਵਾਨ ਸਿੰਘ ਸੋਚਦਾ ਵੀ ਵੇਲਣਾ 400-500 ਦਾ ਉਦੋਂ ਆਉਂਦਾ ਸੀ ਜਿਹੜਾ ਗੰਨੇ ਪੀੜਨ ਵਾਲਾ, ਇਹਨੇ ਆਖਿਆ 500-600 ਦਾ ਵੇਲਣਾ ਕਿਉਂ ਗਵਾਵਾਂ। ਇਹਨੇ ਸੋਚਿਆ ਵੀ ਹੁਣ ਕੋਈ ਜਟਕਾ ਢੰਗ ਬਣਾਵਾਂ। ਜਦੋਂ ਸਾਹਮਣੇ ਲੋਕਾਂ ਨੇ ਚੀਜ਼ਾਂ ਖੜਨੀਆਂ ਸੀ, ਇਹ ਭਗਵਾਨ ਸਿੰਘ ਨੂੰ ਉਹ ਕਪਾਹ ਵੇਲਣ ਵਾਲਾ ਵੇਲਣਾ ਮੋਢੇ 'ਤੇ ਰੱਖੀ ਜਾਵੇ। ਤਹਿਸੀਲਦਾਰ ਕਹਿੰਦਾ ਸਰਦਾਰ ਜੀ ਤੁਸੀਂ ਆਖਿਆ ਸੀ ਵੇਲਣਾ, ਕਹਿੰਦਾ ਆਹੋ ਮੈਂ ਵੇਲਣਾ ਹੀ ਆਖਿਆ। ਮਹਾਰਾਜ ਤੁਸਾਂ ਵੇਰਵਾ ਪੁੱਛਿਆ ਵੀ ਵੇਲਣਾ ਕਿਹੜਾ, ਇਹੋ ਮੈਂ ਵੇਲਣਾ ਲਿਆਇਆ ਸਾਂ, ਮੈਂ ਤੁਹਾਡੇ ਪੇਸ਼ ਕਰ ਦਿੱਤਾ। ਇਸ ਲਈ ਭੋਲਾ ਬਣਿਆ ਹੋਇਆ ਜੱਟ ਤੁਰਿਆ ਜਾ ਰਿਹਾ। ਇਹ ਭਾਈ ਉਹ ਦਿਸ਼ਾਲੇ ਇਹਨਾਂ ਨੇ ਵਾਪਸ ਭੇਜ ਦਿੱਤੇ ਨੇ। ਬਹਾਦਰ ਬਿਧੀ ਚੰਦ ਇੱਕ ਦਰਜੀ ਦੀ ਦੁਕਾਨ ਉੱਤੇ ਗਿਆ, ਕਹਿੰਦਾ ਮਿੱਤਰਾ ਤੈਨੂੰ ਬੁਰਕਾ ਸੀਣਾ ਆਉਂਦਾ? ਵਪਾਰੀ ਨੇ ਇਸ ਬੁਰਕਾ ਸੀਣ ਵਾਲੇ ਨੇ ਇਸ ਦਰਜੀ ਨੇ ਇਹਦੇ ਮੂੰਹ ਵੱਲ ਚੰਗੀ ਤਰ੍ਹਾਂ ਵੇਖਿਆ, ਸਰੀਰ ਵੱਲ ਵੇਖਿਆ, ਕਹਿੰਦਾ ਖਾਨ ਜੀ ਬੁਰਕਾ ਨਹੀਂ ਸੀਂਦੇ ਤਾਂ ਹੋਰ ਕੀ ਕਰਦੇ ਹਾਂ, ਉਮਰ ਲੰਘ ਗਈ ਹੈ। ਇਹੋ ਕੰਮ ਕਰਦੇ ਹਾਂ ਜਿਹੜੇ ਡਿਜ਼ਾਇਨ ਦਾ ਆਖੋ, ਜਿਹੜੇ ਮਾਰਕੇ ਦਾ ਆਖੋ, ਜਿਹੜੇ ਸੂਬੇ ਦਾ ਆਖੋ, ਜਿਹੜੇ ਪਿੰਡ ਦਾ ਆਖੋ, ਮੈਨੂੰ ਸਭ ਡਿਜ਼ਾਇਨ ਯਾਦ ਨੇ। ਇਹ ਕਹਿੰਦਾ ਫਿਰ ਬੁਰਕਾ ਸਿਉਂਦੇ, ਇਹ ਕਹਿੰਦਾ ਬੁਰਕਾ ਸੀਣਾ ਜਿਸ ਨੇ ਪਾਉਣਾ ਖਾਨ ਜੀ ਉਹਦਾ ਮੇਚ ਚਾਹੀਦਾ। ਬਹਾਦਰ ਬਿਧੀ ਚੰਦ ਕਹਿੰਦਾ ਮੇਚ ਮੇਰਾ ਲੈ ਲਾ। ਦਰਜੀ ਕਹਿੰਦਾ ਜਨਾਬ ਇਹ ਗੱਲ ਹੋਣੀ ਨਹੀਂ, ਤੂੰ ਮਖੌਲ ਕਰਦਾ, ਕਦੀ ਬੰਦੇ ਦਾ ਅਤੇ ਜਨਾਨੀ ਦਾ ਮੇਚ ਇੱਕ ਹੋਇਆ? ਕਹਿੰਦਾ ਮਿੱਤਰਾ ਗੱਲ ਮੈਂ ਇੱਕੋ ਕਰਦਾ, ਬਹੁਤੀਆਂ ਗੱਲਾਂ ਦੀ ਮੈਨੂੰ ਲੋੜ ਨਹੀਂ। ਉਹ ਮੇਰੇ ਘਰ ਵਾਲੀ ਮੇਰੇ ਜਿੱਡੀ ਹੈ, ਮੇਰੇ ਜਿੱਡਾ ਉਹਦਾ ਕੱਦ ਹੈ, ਮੇਰੇ ਜਿੱਡੀ ਮੋਟੀ ਹੈ, ਮੇਰੇ ਜਿੱਡੀ ਲੰਮੀ ਹੈ। ਪਰ ਗੱਲ ਯਾਦ ਰੱਖ, ਜੇ ਤੂੰ ਮਾੜਾ ਸੀਤਾ ਫਿਰ ਉਹਦੇ ਪਸੰਦ ਨਹੀਂ ਆਉਣਾ। ਬਹਾਦਰ ਬਿਧੀ ਚੰਦ ਕੀ ਆਉਂਦਾ ਅਤੇ ਦਰਜੀ ਕੀ ਆਉਂਦਾ, ਸਵਾਲ ਅਤੇ ਜਵਾਬ, ਉੱਤਰ ਅਤੇ ਪ੍ਰਸ਼ਨ ਇਸ ਲਹਿਰੀਏ ਛੰਦ ਵਿੱਚ ਜਿਵੇਂ ਹੁੰਦੇ ਨੇ। ਗੁਰਮੁਖ ਸਿੰਘ MA ਨਰਿੰਦਰ ਰੂਪੋ ਵਾਲੀਆ ਅਤੇ ਰਣਜੀਤ ਰਾਜੂ ਚੀਮਿਆਂ ਵਾਲਾ ਐਵੇਂ ਬਿਆਨ ਕਰਦੇ ਨੇ। ਸੂਬ ਕਾਲੀ ਲੈ ਕੇ ਚੱਲਿਆ ਦੁਕਾਨ ਤੋਂ, ਰੱਬ ਕੰਬਦਾ ਸੀ ਸੂਰਮੇ ਦੀ ਸ਼ਾਨ ਤੋਂ, ਰੈਤ ਗੁਰਾਂ ਦੀ ਪਿਆਰੀ ਜਿਹਨੂੰ ਜਾਣ ਤੋਂ। ਕਹਿੰਦਾ ਦਰਜੀ ਨੂੰ ਚਿਹਰੇ ਨਹੀਂਓ ਲਾਉਣਾ ਬੇਲੀਆ, ਜਰਾ ਰੀਜਾਂ ਲਾ ਕੇ ਬੁਰਕਾ ਬਣਾਉਣਾ ਬੇਲੀਆ। ਕਹਿੰਦਾ ਦਰਜੀ ਸੁਣਾਵਾਂ ਗੱਲ ਖਾਨ ਜੀ, ਤੁਹਾਡੇ ਕੱਪੜੇ ਚ ਪਾ ਦਿਆਂ ਗਜਾਨ ਜੀ, ਅਸੀਂ ਕਰਦੇ ਹਾਂ ਗਾਗ ਦੀ ਪਛਾਣ ਜੀ, ਮੱਖੀ ਡੇਗਦੀ ਹੈ ਜਿਵੇਂ ਮਿਸ਼ਰੀ ਦੀ ਕਣੀ ਦੇ, ਚੇਤੇ ਖਾਨ ਜੀ ਕਰੋਗੇ ਚੰਗੀ ਚੀਜ਼ ਬਣੀ ਦੇ। ਵੇਖੀ ਹੋਵੇ ਕਿਤੇ ਕੱਪੜਾ ਵਰਾਨ ਨਾ, ਹੋਵੇ ਕਿਤੇ ਕੱਪੜਾ ਵਰਾਨ ਨਾ, ਜਰਾ ਨਿੱਕੇ ਨਿੱਕੇ ਤੋਪੇ ਲਾ ਦੇ ਸ਼ਾਨ ਨਾ, ਮਾੜੇ ਦਰਜੀ ਸਲਾਈ ਨਿੰਦ ਜਾਣ ਨਾ, ਬਾਰ ਬਾਰ ਨਹੀਂ ਪੱਟੀ ਦੇ ਵਿੱਚ ਆਉਣਾ ਬੇਲੀਆ, ਜਰਾ ਰੀਜਾਂ ਲਾ ਕੇ ਬੁਰਕਾ ਬਣਾਉਣਾ ਬੇਲੀਆ। ਬੜੀ ਚੀਜ਼ ਕਿਹੜਾ ਨਿੰਦ ਸਕੂਗਾ, ਮੇਰਾ ਗਾਗ ਬਣ ਜਾਊ ਜਿਹੜਾ ਤੱਕੂਗਾ, ਮੇਰਾ ਮਨ ਕਦੇ ਕੰਮ ਤੋਂ ਨਾ ਅੱਕੂਗਾ, ਜਿਵੇਂ ਮੈਲ ਹੁੰਦਾ ਖਾਨ ਜੀ ਪੁਚੰਗ ਮਣੀ ਦੇ, ਚੇਤੇ ਖਾਨ ਜੀ ਕਰੋਗੇ ਚੰਗੀ ਚੀਜ਼ ਬਣੀ ਦੇ। ਕਿਤੇ ਗੱਪਾਂ ਵਿੱਚ ਰੁੱਝਾ ਰਹੀ ਨਾ ਗੱਪੜਾ, ਬੜਾ ਕੀਮਤੀ ਖਰੀਦਿਆ ਮੈਂ ਕੱਪੜਾ, ਸਾਰਾ ਸ਼ਹਿਰ ਫਿਰ ਤੇਰੇ ਕੋਲੇ ਅੱਪੜਾ, ਝੱਟ ਕਰ ਅਸਾਂ ਪੰਧ ਵੀ ਮਕਾਉਣਾ ਬੇਲੀਆ, ਜਰਾ ਰੀਜਾਂ ਲਾ ਕੇ ਬੁਰਕਾ ਬਣਾਉਣਾ ਬੇਲੀਆ। ਸਾਹਿਬ ਗੱਲਾਂ ਬਹੁਤੀਆਂ ਨਾ ਕੀਜੀਏ, ਸਾਹਿਬ ਗੱਲਾਂ
ਸਮੇਂ ਤਾਂ ਬਿਲਕੁਲ ਠੀਕ ਹੈ, ਗੱਲ ਮਾਸਟਰਾ ਪੱਥਰੀ ਉੱਤੇ ਲੀਕ ਹੈ, ਉਹਦਾ ਕੱਦ ਕਾਠ ਮੇਰੇ ਸਿਰ ਤੀਕ ਹੈ, ਉਹਨੇ ਤੈਨੂੰ ਆ ਕੇ ਮੁੱਖ ਨਹੀਂ ਵਿਖਾਉਣਾ ਬੇਲੀਆ, ਜਰਾ ਰੀਜਾਂ ਲਾ ਕੇ ਬੁਰਕਾ ਬਣਾਉਣਾ ਬੇਲੀਆ। ਫਿਰ ਖਾਨ ਜੀ ਮਾਲੀ ਜੇ ਲੈਣਾ ਮੈਂ, ਬਹੁਤਾ ਝਗੜੇ ਦੇ ਵਿੱਚ ਨਹੀਂ ਜੇ ਪੈਣਾ ਮੈਂ, ਪੈਸਾ ਮਿਹਨਤ ਕਰੂ ਤੇ ਹੱਕੀ ਲੈਣਾ ਮੈਂ, ਬੜੀ ਫੱਬੇਗੀ ਪੁਸ਼ਾਕ ਤੁਸਾਂ ਦੀ ਇਸ ਵਣੀ ਤੇ, ਚੇਤੇ ਖਾਨ ਜੀ ਕਰੋਗੇ ਚੰਗੀ ਚੀਜ਼ ਬਣੀ ਤੇ। ਕਿਤੇ ਸਮਝੀ ਨਾ ਮੇਰੇ ਨਾਲੋਂ ਛੋਟੀ ਐ, ਮੇਰੇ ਜਿੰਨੀ ਲੰਮੀ ਮੇਰੇ ਜਿੰਨੀ ਮੋਟੀ ਐ, ਬੜੀ ਨੇਕ ਹੈ ਉਹ ਦਿਲ ਦੀ ਨਾ ਖੋਟੀ ਐ, ਉਹਦੇ ਮਨ ਨੂੰ ਖਰਾਬ ਨਹੀਂ ਉਹ ਪਾਉਣਾ ਬੇਲੀਆ, ਜਰਾ ਰੀਜਾਂ ਲਾ ਕੇ ਬੁਰਕਾ ਬਣਾਉਣਾ ਬੇਲੀਆ। ਜਾਣਦੇ ਕਾਬਲ ਕੰਧਾਰ ਦਾ, ਜਾਣਦੇ ਕਾਬਲ ਕੰਧਾਰ ਦਾ, ਅਸੀਂ ਜਾਣੀਏ ਡਿਜ਼ਾਇਨ ਸੰਸਾਰ ਦਾ, ਮਨ ਮਨ ਜਾਵੇਗਾ ਤੁਸਾਂ ਦੀ ਨਾਰ ਦਾ, ਰੂਪ ਜੋਗਿਆ ਹੋਊ ਨਾ ਐਸਾ ਜਣੀ ਖਣੀ ਤੇ, ਜੇਤੇ ਖਾਨ ਜੀ ਕਰੋਗੇ ਚੀਜ਼ ਬਣੀ ਤੇ। ਹੁਣ ਦਰਜੀ ਬੜਾ ਹੈਰਾਨ ਆ ਕਿ ਔਰਤ ਦਾ ਅਤੇ ਬੰਦੇ ਦਾ ਮੇਚ ਇੱਕ ਨਹੀਂ ਹੋ ਸਕਦਾ। ਦਰਜੀ ਬੜਾ ਹੈਰਾਨ ਹੈ ਕਿ ਇਹ ਨਾ ਹੋਵੇ ਮੈਂ ਕੱਪੜਾ ਵੱਢ ਦਿਆਂ, ਇਹ ਮੁੜ ਕੇ ਆਖੇ ਤੂੰ ਕੱਪੜਾ ਖਰਾਬ ਕਰ ਦਿੱਤਾ, ਲੋਕਾਂ 'ਚ ਕਹੂਗਾ ਉਹ ਭਲਾ ਬੰਦੇ ਦਾ ਅਤੇ ਇਸਤਰੀ ਦਾ ਮੇਚ ਇੱਕ ਹੁੰਦਾ, ਮੈਨੂੰ ਬੁੱਧੂ ਨਾ ਬਣਾਉਂਦਾ ਹੋਵੇ। ਕਹਿੰਦਾ ਖਾਨ ਜੀ ਗੱਲ ਸੁਣ ਲਓ, ਮੈਂ ਤੁਹਾਡੇ ਆਖੇ ਮਿਲਣ ਲੱਗਾ ਕੱਪੜਾ, ਤੁਹਾਡੇ ਆਖੇ ਕੱਟਣ ਲੱਗਾ ਕੱਪੜਾ, ਜੇ ਫਿਰ ਆਖਿਆ ਖਰਾਬ ਹੋ ਗਿਆ ਤਾਂ ਮੈਂ ਅਲਾਮਾ ਨਹੀਂ ਲੈਣਾ। ਕਹਿੰਦਾ ਉਹ ਮਿੱਤਰਾ ਮੈਂ ਗੱਲ ਦੁਬਾਰੇ ਕੋਈ ਨਹੀਂ, ਕਹਿੰਦਾ ਤੂੰ ਬੁਰਕਾ ਸੀ ਦੇ ਵਧੀਆ, ਬੁਰਕਾ ਸੀਣ ਵਿੱਚ ਕੋਈ ਨੁਕਸ ਨਾ ਹੋਵੇ ਮੈਂ ਤੈਨੂੰ ਕੋਈ ਅਲਾਮਾ ਨਹੀਂ ਦਿੰਦਾ, ਉਹ ਮੇਰੇ ਜਿੱਡੀ ਆ, ਮੇਰੇ ਜਿੱਡੀ ਲੰਮੀ ਆ, ਮੇਰੇ ਜਿੱਡੀ ਮੋਟੀ ਹੈ, ਬੜੀ ਅਕਲ ਵਾਲੀ ਆ, ਮਾੜੀ ਚੀਜ਼ ਪਸੰਦ ਨਹੀਂ ਕਰਦੀ। ਹੁਣ ਦਰਜੀ ਨੇ ਕੱਪੜਾ ਮਿਣਿਆ, ਕਾਲੀ ਸੂਬ ਸੀ ਆਮ ਤੁਸਾਂ ਵੇਖਿਆ, ਜਿਹੜੇ ਸੱਜਣ ਵੇਖੇ ਪਾਕਿਸਤਾਨ ਤੋਂ ਪਹਿਲਾਂ ਬੁਰਕਾ ਪਾਉਂਦੀਆਂ ਆਮ ਮੁਸਲਮਾਨੀਆਂ ਅਸਾਂ ਵੇਖੀਆਂ ਨੇ, ਕਾਲੀ ਸੂਫ ਆਮ ਬੁਰਕੇ ਵਾਸਤੇ ਵਰਤੀ ਜਾਂਦੀ ਸੀ, ਜਿਵੇਂ ਲੱਠੇ ਦੀ ਚਾਦਰ ਚਾਦਰ ਵਾਸਤੇ ਜੱਟ ਆਮ ਖਰੀਦਦੇ ਸਨ, ਇਹ ਕਾਲੀ ਸੂਫ ਖਰੀਦੀ ਹੈ। ਦਰਜੀ ਨੇ ਬੁਰਕਾ ਐਂ ਰੀਝ ਲਾ ਕੇ ਸਿਉਂ ਦਿੱਤਾ, ਲੈ ਕੇ ਬੁਰਕਾ ਦਰਜੀ ਨੂੰ ਦੇ ਕੇ ਸਵਾਈ, ਕਿਤੇ ਨਵੇਕਲੀ ਥਾਂ 'ਤੇ ਬਹਿ ਕੇ ਬਹਾਦਰ ਬਿਧੀ ਚੰਦ ਨੇ ਬੁਰਕਾ ਪਾ ਲਿਆ, ਕਿਰਪਾਨ ਪਤਾ ਨਹੀਂ ਕਿੱਥੇ ਲੁਕਾਈ, ਇਹ ਰੱਬ ਦੀਆਂ ਰੱਬ ਜਾਣਦਾ, ਕਿਉਂਕਿ ਸਿੱਧ ਹੁੰਦਾ ਕਿ ਬਾਬੇ ਬਿਧੀ ਚੰਦ ਦੇ ਕੋਲ ਉਸ ਵੇਲੇ ਗੁਪਤ ਕਿਸੇ ਥਾਂ ਇਹਨੇ ਕਿਰਪਾਨ ਵੀ ਲੁਕਾਈ ਹੋਈ ਸੀ। ਇਹ ਪਾ ਕੇ ਬੁਰਕਾ ਬਣ ਕੇ ਬੇਗਮ ਅਤੇ ਬਾਜ਼ਾਰ ਦੇ ਵਿੱਚ ਦੀ ਤੁਰ ਪਿਆ। ਹੁਣ ਜਦੋਂ ਤੁਰਿਆ, ਮਠਿਆਈ ਵੇਚਣ ਵਾਲੇ, ਮੂੰਗਫਲੀ ਵੇਚਣ ਵਾਲੇ, ਪਕੌੜੇ ਵੇਚਣ ਵਾਲੇ, ਕੱਪੜਾ ਸੀਣ ਵਾਲੇ ਇੱਕ ਦੂਜੇ ਨੂੰ ਆਵਾਜ਼ ਮਾਰ ਕੇ ਕਹਿੰਦੇ, ਓਏ ਜਾਣਿਆ ਇਹ ਭਲਾ ਪ੍ਰਾਹੁਣੀ ਕੌਣ ਜਾਂਦੀ ਹੈ? ਉਹ ਕਹਿੰਦਾ ਵੀ ਪਛਾਣ ਤਾਂ ਪੱਕੀ ਨਹੀਂ ਪਰ ਮੈਨੂੰ ਇਹ ਜਾਨੇ ਦੀ ਮਾਮੀ ਜਾਪਦੀ ਹੈ, ਕੋਈ ਕਹਿੰਦਾ ਇਹ ਕਾਦਰ ਦੀ ਸਾਲੀ ਹੈ, ਕੋਈ ਕਹਿੰਦਾ ਰਹੀਮ ਬਖਸ਼ ਦੀ ਕੁਛ ਲੱਗਦੀ ਹੈ। ਇਹ ਬੈਠੇ ਹੋਏ ਦੁਕਾਨਾਂ 'ਚ ਦੁਕਾਨਾਂ ਵਾਲੇ ਕਿਵੇਂ ਆਪੋ ਆਪਣੀ ਨਜ਼ਰ ਦੜਾਉਂਦੇ ਨੇ, ਕਿਉਂ ਆਪਣੇ ਆਪਣੇ ਖਿਆਲ ਦਿੰਦੇ ਨੇ, ਕਿਵੇਂ ਕੁਝ ਕੋਈ ਕਹਿੰਦਾ ਅਤੇ ਬਹਾਦਰ ਬਿਧੀ ਚੰਦ ਰਵਾਂ ਰਵੀ ਮਹਿਲਾਂ ਨੂੰ ਤੁਰਿਆ ਜਾ ਰਿਹਾ। ਉਸ ਵੇਲੇ ਦਾ ਸੀਨ ਮੇਰੇ ਸਾਥੀ ਜਿਵੇਂ ਬਿਆਨ ਕਰਦੇ ਨੇ, ਇਉਂ ਬੇਨਤੀ ਕੀਤੀ ਜਾ ਰਹੀ ਹੈ ਜੀ, ਸੁਣੀਏ। ਬੁਰਕਾ ਪਾ ਕੇ ਸ਼ੇਰ ਬਿਧੀ ਚੰਦ ਤੁਰਿਆ ਭੇਸ ਵਟਾ ਕੇ, ਹੱਲਾ ਕਰੂ ਬਾਜ਼ਾਰ 'ਚ ਜਾਵੇ ਚੜੂ ਚੁਬਾਰੇ ਜਾ ਕੇ, ਪੱਤਰ ਨਹੀਂ ਗਵਾਉਣਾ ਚਾਹੁੰਦਾ ਜੋ ਕੱਤੇ ਵਿੱਚ ਹਾਲੀ, ਸੋਚਾ ਕਰਨ ਪਛਾੜ ਨਾ ਸਕੇ ਕਿਹੜੀ ਆ ਬੁਰਕੇ ਵਾਲੀ, ਕੋਈ ਆਖੇ ਮੈਂ ਕੁਝ ਪਛਾਣੀ ਇਹ ਗਾਮੇ ਦੀ ਮਾਮੀ, ਜਾਂ ਕੋਈ ਹੋ ਲਾਹੌਰੋਂ ਆਈ ਇਹ ਮਿਰਜ਼ੇ ਦੀ ਸਾਮੀ, ਦੂਜੇ ਨੂੰ ਤੀਜਾ
ਕੁਝ ਕਹਿ ਕੇ ਵੇਲਾ ਜਾਂਦੇ ਟਾਲੀ, ਸੋਚਾ ਕਰਨ ਪਛਾਣ ਨਾ ਸਕੇ ਕਿਹੜੀਆਂ ਬੁਰਕੇ ਵਾਲੀ। ਖਬਰੇ ਕੋਈ ਦੂਰ ਤੋਂ ਆਈ ਪੇ ਜ਼ਰੂਰੀ ਲੈ ਕੇ, ਹੁਣ ਆਏ ਕੋਈ ਕੰਮ ਜ਼ਰੂਰੀ ਦੱਸੂ ਅੰਦਰ ਬਹਿ ਕੇ। ਕੱਦ ਸਰੂ ਦੇ ਬੂਟੇ ਵਰਗਾ ਜਾਪੇ ਭੋਲੀ ਪਾਲੀ, ਸੋਚਾ ਕਰਨ ਪਛਾਣ ਨਾ ਸਕੇ ਕਿਹੜੀਆਂ ਬੁਰਕੇ ਵਾਲੀ। ਮਸਤੀ ਦੇ ਝੂਮੀ ਜਾਵੇ ਜੋ ਵੇਲੇ ਵਿੱਚ ਹਾਤੀ, ਮਸਤੀ ਦੇ ਵਿੱਚ ਝੂਮੀ ਜਾਵੇ ਜੋ ਵੇਲੇ ਵਿੱਚ ਹਾਤੀ, ਜਾਏ ਸਹਿਬਾ ਫਿਰੇ ਪਹਾੜ ਦੀ ਮਿਰਜੇ ਵਰਗਾ ਸਾਥੀ। ਜੁੱਤੀ ਨਵੀਂ ਕਸੂਰੀ ਪਾ ਗਏ ਕਦਮੇ ਉਠਾਵੇ ਕਾਲੀ, ਸੋਚਾ ਕਰਨ ਪਛਾਣ ਨਾ ਸਕੇ ਕਿਹੜੀਆਂ ਬੁਰਕੇ ਵਾਲੀ। ਜਾਂ ਕੋਈ ਹਉ ਤਖਤ ਦੀ ਰਾਣੀ ਆਈ ਮਹਿਬੂਬਾ ਰੁੱਸੀ, ਜਾਂ ਕੋਈ ਇਸ ਦੀ ਚੀਜ਼ ਕੀਮਤੀ ਕਿਸੇ ਬਹਾਨੇ ਖੁਸੀ। ਕੋਈ ਉਪਰੀ ਹੋਏ ਆਖਣ ਸੌ ਦੇ ਵਿੱਚੋਂ ਚਾਲੀ, ਸੋਚਾ ਕਰਨ ਪਛਾਣ ਨਾ ਸਕੇ ਕਿਹੜੀਆਂ ਬੁਰਕੇ ਵਾਲੀ। ਲੰਮਾ ਕੱਦ ਤੋਰ ਮਰਦਾਵੀ, ਲੰਮਾ ਕੱਦ ਤੋਰ ਮਰਦਾਵੀ ਜਾਪੇ ਤਾਂ ਕੋਈ ਰਾਣੀ, ਬਹੁਤੇ ਆਖਣ ਆਈ ਕਾਬਲੋਂ ਏ ਜਾਪੇ ਅਸਲ ਪਠਾਣੀ। ਮੋਟੇ ਅੰਗ ਮਟਕਦੀਆਂ ਤੋਰਾਂ ਕਿਉਂ ਖਵਾ ਕੇ ਪਾਲੀ, ਸੋਚਾ ਕਰਨ ਪਛਾਣ ਨਾ ਸਕੇ ਕਿਹੜੀਆਂ ਬੁਰਕੇ ਵਾਲੀ। ਕਿਉਂ ਜਾਪੇ ਜੋ ਕਿਸੇ ਮੂੜ ਨੇ ਓਏ, ਕਿਉਂ ਜਾਪੇ ਜੋ ਕਿਸੇ ਮੂੜ ਨੇ ਘਰੋਂ ਕੁੱਟ ਕੇ ਤੋਰੀ, ਜਾਂ ਹੋਣੀ ਬੇਗਮ ਦੀ ਬੇਲਣ ਆਈ ਖਾਨ ਤੋਂ ਚੋਰੀ। ਵੇਖਣ ਨੂੰ ਤਾਂ ਭੋਲੀ ਜਾਪੇ ਅਕਲੋਂ ਤੇਰਾ ਤਾਲੀ, ਸੋਚਾਂ ਕਰਨ ਪਛਾਣ ਨਾ ਸਕੇ ਕਿਹੜੀਆਂ ਬੁਰਕੇ ਵਾਲੀ। ਪੈਰ ਰੱਖੇ ਤਾਂ ਧਰਤੀ ਹੱਲੇ ਹੁਸਨ ਭਰੀ ਤੋਂ ਡਰਦੀ, ਪਰ ਅਫਸੋਸ ਜਰਾ ਨੀ ਕੋਈ ਬਾਤ ਕਿਸੇ ਨਾਲ ਕਰਦੀ। ਜਾਦੀ ਨੇ ਜਾ ਕਾਦਰ ਦੀ ਤੇ ਜਾ ਕੁੱਲੇ ਦੀ ਸਾਲੀ, ਸੋਚਾ ਕਰਨ ਪਛਾਣ ਨਾ ਸਕੇ ਕਿਹੜੀਆਂ ਬੁਰਕੇ ਵਾਲੀ। ਪਾਣੀ ਤੇ ਮੁਰਗਾਬੀ ਤਰਦੀ ਆਂਗਣਾ ਜਰਾ ਹਲਾਵੇ, ਪਾਣੀ ਤੇ ਮੁਰਗਾਬੀ ਤਰਦੀ ਆਂਗਣਾ ਜਰਾ ਹਲਾਵੇ, ਜਾਂ ਸੋਹਣੀ ਜਾ ਹੀਰ ਜਟੇਟੀ ਬੜੇ ਭੁਲੇਖੇ ਪਾਵੇ। ਵੇਦ ਕਿਸੇ ਨੂੰ ਜਰਾ ਨਾ ਦੇਵੇ ਐਸੀ ਕਿਸੇ ਸਖਾਲੀ, ਸੋਚਾ ਕਰਨ ਪਛਾਣ ਨਾ ਸਕੇ ਕਿਹੜੀਆਂ ਬੁਰਕੇ ਵਾਲੀ। ਕਰ ਨਾ ਸਕੇ ਸ਼ੇਰ ਦੇ ਦਰਸ਼ਨ ਰਹਿ ਸੋਚਾਂ ਵਿੱਚ ਰੁੱਝੇ, ਜਿੱਥੇ ਸੀ ਜੋਗੀ ਦਾ ਡੇਰਾ ਇਹ ਨਾ ਉੱਥੇ ਪੁੱਜੇ। ਗੁਰਮੁਖ ਸਿੰਘਾਂ ਚੜੀ ਚੁਬਾਰੇ ਮੁੜ ਕੇ ਮੁੜੀ ਨਾ ਹਾਲੀ, ਸੋਚਾ ਕਰਨ ਪਛਾਣ ਨਾ ਸਕੇ ਕਿਹੜੀਆਂ ਬੁਰਕੇ ਵਾਲੀ। ਇਹ ਬਾਜ਼ਾਰ ਦੇ ਲੋਕ ਤਾਂ ਆਪੋ ਆਪਣੀ ਮੱਤ ਦੁੜਾਰੇ ਸਨ। ਬਹਾਦਰ ਬਾਬਾ ਬਿਧੀ ਚੰਦ ਬੇਗਮ ਬਣਿਆ ਹੋਇਆ ਪਹੁੰਚਿਆ ਖਾਨਾ ਦੇ ਵਿਹੜੇ ਵਿੱਚ, ਬੇਗਮਾਂ ਵਿਹੜੇ ਵਿੱਚ ਬੈਠੀਆਂ ਨੇ, ਪਰ ਇਹ ਬੇਗਮਾਂ ਦੇ ਕੋਲ ਨਹੀਂ ਗਿਆ, ਇਹ ਰਵਾਂ ਰਵੀ ਚੁਬਾਰੇ ਚੜ੍ਹ ਗਿਆ। ਉਹ ਚੁਬਾਰਾ
ਹੁਣ ਤੱਕ ਰਿਹਾ। ਪਿੱਛੇ ਬਹਾਦਰ ਬਾਬਾ ਬਿਧੀ ਚੰਦ ਦੇ ਸੇਵਕਾਂ ਨੇ, ਉਹਨਾਂ ਦੀ ਗੱਦੀ ਦੇ ਮਾਲਕਾਂ ਨੇ, ਬਾਬਾ ਸੋਹਣ ਸਿੰਘ ਸਾਹਿਬ ਹੋਰਾਂ ਨੇ ਉਹ ਚੁਬਾਰਾ ਢਾਇਆ, ਉਹਦੀਆਂ ਇੱਟਾਂ ਸਰੋਵਰ ਨੂੰ ਲਾਈਆਂ ਨੇ। ਬਹਾਦਰ ਬਾਬਾ ਬਿਧੀ ਚੰਦ ਚੁਬਾਰੇ ਵਿੱਚ ਜਾ ਕੇ ਪਲਗੇ 'ਤੇ ਬਹਿ ਗਿਆ। ਇਹ ਹੁਣ ਬੇਗਮਾਂ ਬੈਠੀਆਂ ਨੇ ਵਿਹੜੇ ਵਿੱਚ, ਇੱਕ ਦੂਜੀ ਨੂੰ ਕਹਿੰਦੀਆਂ, ਕੁੜੇ ਇਹ ਮਾਸੀ ਜਾਪਦੀ ਆ ਕਸੂਰ ਵਾਲੀ, ਦੂਸਰੀ ਕਹਿੰਦੀ ਨਹੀਂ ਇਹ ਅੰਮ੍ਰਿਤਸਰ ਵਾਲੀ ਜਾਪਦੀ ਆ, ਆਪੋ ਆਪਣੇ ਰਿਸ਼ਤੇਦਾਰ ਦੀਆਂ ਗੱਲਾਂ ਇਹ ਦੱਸਦੀਆਂ ਨੇ। ਬਹਾਦਰ ਬਾਬਾ ਬਿਧੀ ਚੰਦ ਪਲਗੇ 'ਤੇ ਟੌਰ ਨਾਲ ਬੈਠਾ, ਇਹ ਇੱਕ ਦੋ ਤਿੰਨ ਚਾਰ ਪੰਜ ਕਰਕੇ ਸਾਰੀਆਂ ਬੇਗਮਾਂ ਬਹਾਦਰ ਬਿਧੀ ਚੰਦ ਦੇ ਦੁਆਲੇ ਆ ਕੇ ਖਲੋ ਗਈਆਂ। ਇਹ ਕਹਿੰਦੀ ਪ੍ਰਾਹੁਣੀਏ ਹੁਣ ਤਾਂ ਮੂੰਹ ਖਾਲ ਦੇ, ਹੁਣ ਤਾਂ ਸਾਰੀਆਂ ਅਸੀਂ ਅੰਦਰ ਆ ਗਈਆਂ। ਇਹ ਬੈਠਾ ਚੁੱਪ ਕਰਕੇ, ਉੱਠਿਆ ਪਲਗ ਤੋਂ, ਇਹਨਾਂ ਸੋਚਿਆ ਕੋਈ ਮਾਸੀ ਮਖੌਲ ਕਰਨ ਲੱਗੀ ਹੈ। ਇਸਨੇ ਹਵਾਲਾ ਜਿਹਾ ਵੇਖ ਕੇ ਕੁੰਡਾ ਮਾਰ ਲਿਆ, ਕੁੰਡੇ 'ਚ ਅੜਾਇਆ ਜਿੰਦਰਾ, ਮੂਹਰੇ ਖਲੋ ਗਿਆ ਆਪ ਅਤੇ ਚੁੱਕਿਆ ਬੁਰਕਾ। ਜਦੋਂ ਬੁਰਕੇ ਵਾਲੀ ਦੇ ਥਾਂ ਬੁਰਕੇ ਵਾਲਾ ਵੇਖਿਆ, ਬੇਗਮਾਂ ਦੇ ਤੋਤੇ ਉੱਡ ਗਏ, ਖਿੱਚ ਕੇ ਮਿਆਨ 'ਚੋਂ ਤੇਗ, ਕਹਿੰਦਾ ਮੈਨੂੰ ਦਿਸ਼ਾਲੇ ਚਾਹੀਦੇ, ਅਸਲੀ ਕਸ਼ਮੀਰੀ ਉਹ ਚਾਹੀਦੇ ਨੇ ਜਿਹੜੇ ਵਿਖਾਉਣ ਨੂੰ ਖੜ੍ਹੇ ਸੀ ਤੁਸਾਂ, ਹੋਰ ਨਹੀਂ ਮੈਨੂੰ ਚਾਹੀਦੇ। ਇਹ ਬੇਗਮਾਂ ਤਰਲੇ ਕਰਦੀਆਂ ਨੇ, ਬਹਾਦਰ ਬਾਬਾ ਬਿਧੀ ਚੰਦ ਕਿਵੇਂ ਕਹਿ ਰਿਹਾ ਮੈਨੂੰ ਦਿਸ਼ਾਲੇ ਚਾਹੀਦੇ ਨੇ। ਉਸ ਵੇਲੇ ਦਾ ਸੀਨ ਮੇਰੇ ਸਾਥੀ ਐਂ ਬਿਆਨ ਕਰ ਰਹੇ ਨੇ, ਸੁਣੀਏ। ਤੇਗ ਵਿਖਾ ਕੇ ਆਖਦਾ ਬਿਧੀਆਂ ਦਾ ਜਾਣੂ, ਦੁੱਧ ਤੇ ਪਾਣੀ ਹੰਸ ਵਾਂਗੇ ਪੂਰਾ ਛਾਣੂ, ਪਿੱਛੇ ਹੋਊ ਅੜੀਕ ਦੀ ਮੀਰੀ ਤੇ ਪੀਰੀ, ਮੈਨੂੰ ਦਿਸ਼ਾਲੇ ਚਾਹੀਦੇ ਅਸਲੀ ਕਸ਼ਮੀਰੀ। ਤੇਗ ਵਿਖਾ ਕੇ ਆਖਦਾ ਬਿਧੀਆਂ ਦਾ ਜਾਣੂ, ਦੁੱਧ ਤੇ ਪਾਣੀ ਹੰਸ ਵਾਂਗੇ ਪੂਰਾ ਛਾਣੂ, ਪਿੱਛੇ ਹੋ ਅਡੀਕ ਦੀ ਮੀਰੀ ਤੇ ਪੀਰੀ, ਮੈਨੂੰ ਦਿਸ਼ਾਲੇ ਚਾਹੀਦੇ ਅਸਲੀ ਕਸ਼ਮੀਰੀ। ਬਹੁਤੇ ਗੁਜ਼ਰੇ ਬਰਸ ਨਹੀਂ ਗੱਲ ਥੋੜੇ ਚਿਰ ਦੀ, ਤੁਹਾਡੀ ਧਾੜ ਲਟੇਰੀ ਉਹ ਸੀ ਲੁੱਟਦੀ ਫਿਰਦੀ, ਤੁਸਾਂ ਖੋਏ ਸੀ ਸਿੱਖਾਂ ਤੋਂ ਦਸ ਠਾਠ ਅਮੀਰੀ, ਮੈਨੂੰ ਦਿਸ਼ਾਲੇ ਚਾਹੀਦੇ ਅਸਲੀ ਕਸ਼ਮੀਰੀ। ਪੈ ਗਿਆ ਚੋਰ ਪਛਾਣ ਕੇ ਕਰਵਾਲੇ ਸੁੱਤੇ, ਅੱਜ ਸਜਾਈ ਟੁੱਟ ਪਈ ਚੋਰਾਂ ਦੇ ਉੱਤੇ, ਭੂਕ ਸੁਣੀ ਦਰਗਾਹ ਵਿੱਚ ਗਈ ਭੁੱਗ ਫਕੀਰੀ, ਮੈਨੂੰ ਦਿਸ਼ਾਲੇ ਚਾਹੀਦੇ ਅਸਲੀ ਕਸ਼ਮੀਰੀ। ਜਿਹੜੇ ਵਿਖਾਉਣ ਨੂੰ ਖੜੇ ਸੀ ਦੀਨੇ ਦੇ ਚਾਚੇ, ਸਾਡੇ ਆਣੀ ਤੁਸਾਂ ਦੇ ਸਿੱਖਾਂ ਤੋਂ ਗੁਆਚੇ, ਜੇ ਬੋਲਿਓ ਤਾਂ ਹੁਣੇ ਹੀ ਜਾਉ ਗਰਦਨ ਚੀਰੀ, ਮੈਨੂੰ ਦਿਸ਼ਾਲੇ ਚਾਹੀਦੇ ਅਸਲੀ ਕਸ਼ਮੀਰੀ। ਕਰਮ ਦਿਸ਼ਾਲੇ ਲੱਖਾਂ ਦੇ ਮੁੱਲੋਂ ਨਹੀਂ ਥੋੜੇ, ਬਾਂਸ ਨਹੀਂ ਹਨ ਕੀਮਤੀ ਚੰਦਨ ਦੇ ਮੋੜੇ, ਦੇ ਦਿਓ ਨਹੀਂ ਤਾਂ ਹੁਣੇ ਹੀ ਦਿਓ ਕੋਲ ਵਜ਼ੀਰੀ, ਮੈਨੂੰ ਦਿਸ਼ਾਲੇ ਚਾਹੀਦੇ ਅਸਲੀ ਕਸ਼ਮੀਰੀ। ਸਭ ਨੂੰ ਨਖਰੇ ਭੁੱਲ ਗਏ ਡਰੀਆਂ ਤੇ ਕੰਮਣ, ਸੂਰੇ ਕਰਨ ਬਹਾਦਰੀ ਵਿਰਲੇ ਕਰ ਜੰਮਣ, ਆਖਣ ਜਾਨਾ ਬਖਸ਼ ਦੇ ਤਾਰੀ ਦਲਗੀਰੀ, ਮੈਨੂੰ ਦਿਸ਼ਾਲੇ ਚਾਹੀਦੇ ਅਸਲੀ ਕਸ਼ਮੀਰੀ। ਕਹਿੰਦੀਆਂ ਮਾਰੀ ਤੇਗ ਨਾ ਉਸ
ਸਿੱਖਾਂ ਕਹਿੰਦੀਆਂ ਮਾਰੀ ਤੇਗ ਨਾ ਲੈ ਜਾ ਦੁਸ਼ਾਲੇ ਜਿੰਦ ਅਸਾਂ ਦੀ ਕਰੀ ਨਾ ਪਰਕਾਰ ਹਵਾਲੇ ਜੋਗੀ ਗੁਰਮੁਖ ਸਿੱਖ ਨੇ ਗੱਲ ਕਹੀ ਅਖੀਰੀ ਮੈਨੂੰ ਦੁਸ਼ਾਲੇ ਚਾਹੀਦੇ ਅਸਲੀ ਕਸ਼ਮੀਰੀ ਇਹਨਾਂ ਦੁਸ਼ਾਲੇ ਰੱਖ ਕੇ ਆਖਿਆ ਸਿੱਖਾਂ ਹੋਰ ਵੀ ਕੋਈ ਸੇਵਾ ਇਹ ਕਹਿੰਦਾ ਮੇਰਾ ਮਨ ਬਣਿਆ ਵੀ ਜਿੰਨਾ ਕੁ ਤੁਹਾਡੇ ਘਰ ਸੋਨਾ ਹੈਗਾ ਉਹ ਦੇ ਦਿਓ ਤੁਸੀਂ ਐਵੇਂ ਪਟਾਰਾਂ 'ਚ ਰੱਖਿਆ ਹੋਏਗਾ ਅਸੀਂ ਘੋਲ ਕੇ ਕਿਤੇ ਗੁਰੂ ਕੇ ਨਿਸ਼ਾਨ ਸਾਹਿਬ 'ਤੇ ਝਾਲ ਕਰ ਦਿਆਂਗੇ ਮੈਨੂੰ ਇੱਕ ਗੱਲ ਯਾਦ ਆ ਗਈ ਇੱਕ ਸ਼ਾਹੂਕਾਰ ਨੇ ਇੱਕ ਨੌਕਰ ਰੱਖਿਆ ਹੋਇਆ ਸੀ ਪ੍ਰਾਹੁਣਾ ਆਇਆ ਉਹਨੂੰ ਕਹਿੰਦਾ ਓਏ ਨੌਕਰਾ ਪੰਜ ਨੰਬਰ ਦੇ ਮਰਦਬਾਨ 'ਚੋਂ ਮੁਰੱਬਾ ਕੱਢ ਕੇ ਲਿਆ ਇਹਨੇ ਪੰਜ ਨੰਬਰ ਦੇ ਮਰਦਬਾਨ 'ਚੋਂ ਮੁਰੱਬਾ ਕੱਢ ਕੇ ਲਿਆਂਦਾ ਮੁਰੱਬਾ 'ਤੇ ਪਲੇਟ ਪ੍ਰਾਹੁਣੇਗਾਰੀ ਰੱਖ ਗਿਆ ਜਾਂਦੇ ਹੋਏ ਨੇ ਆਪ ਜਦੋਂ ਉਂਗਲਾਂ ਚਟੀਆਂ ਇਹਨੂੰ ਮਿੱਠੀਆਂ ਲੱਗੀਆਂ ਇਹਨੇ ਵੇਲਾ ਵੇਖਣਾ ਜਦੋਂ ਸ਼ਾਹੂਕਾਰ ਘਰ ਨਾ ਹੋਣਾ ਇਹਨੇ ਉਸ ਮਰਦਬਾਨ 'ਚੋਂ ਕੱਢਣਾ ਮੁਰੱਬਾ 'ਤੇ ਖਾ ਲੈਣਾ ਇਹਨੇ ਸਾਰਾ ਹੀ ਮੁਕਾ ਦਿੱਤਾ ਚਾਰ ਕੁ ਦਿਨ ਪਾ ਕੇ ਹੋਰ ਇੱਕ ਪ੍ਰਾਹੁਣਾ ਆ ਗਿਆ ਸ਼ਾਹੂਕਾਰ ਕਹਿੰਦਾ ਓਏ ਨੌਕਰਾ ਜਾ ਮੁਰੱਬਾ ਲਿਆ ਪੰਜ ਨੰਬਰ ਦੇ ਮਰਦਬਾਨ 'ਚੋਂ ਕਹਿੰਦਾ ਉਹ ਸਰਦਾਰ ਜੀ ਮੁੱਕ ਗਿਆ ਕਹਿੰਦਾ ਉਹ ਬੇਵਕੂਫਾ ਮੈਂ ਤਾਂ ਤੈਨੂੰ ਇੱਕੇ ਵਾਰਾ ਫਰਮਾਇਆ ਸੀ ਉਹ ਮੁੱਕ ਕਿਵੇਂ ਗਿਆ ਕਹਿੰਦਾ ਤੁਸਾਂ ਤਾਂ ਜਨਾਬ ਇੱਕ ਵਾਰਾਂ ਫਰਮਾਇਆ ਸੀ ਮੁੜ ਕੇ ਮੈਂ ਆਪੇ ਫਰਮ ਲੈਂਦਾ ਰਿਹਾ ਇਸੇ ਤਰ੍ਹਾਂ ਬਹਾਦਰ ਬਿਧੀ ਚੰਦ ਕਹਿੰਦਾ ਸੋਨਾ ਤੁਹਾਡੇ ਕਿਸ ਕੰਮ ਆ ਇਹਨਾਂ ਲਿਆ ਕੇ ਸੋਨਾ ਬਹਾਦਰ ਬਿਧੀ ਚੰਦ ਦੇ ਕਾਬੂ ਕਰ ਦਿੱਤਾ ਲੈ ਕੇ ਸੋਨਾ ਸੁੱਟ ਕੇ ਉਸੇ ਤਰ੍ਹਾਂ ਬੁਰਕਾ ਬਹਾਦਰ ਬਿਧੀ ਚੰਦ ਪੌੜੀਆਂ ਉੱਤਰ ਗਿਆ ਚੁਬਾਰੇ ਦੀਆਂ ਇਹ ਖਾਨ ਵੀ ਸ਼ਰਾਬ ਸ਼ਰੂਬ ਪੀ ਕੇ ਰੱਜੇ ਹੋਏ ਰੋਟੀ ਵੇਲਾ ਸਮਝ ਕੇ ਆਏ ਘਰ ਨੂੰ ਆਇਆ ਖਾਨ ਇਹ ਅੰਦਰ ਦਿੱਤੀਆਂ ਹੋਈਆਂ ਨੇ ਬਾਬਾ ਬਿਧੀ ਚੰਦ ਜਾਣ ਲੱਗਾ ਬਾਹਰੋਂ ਕੁੰਡਾ ਮਾਰ ਗਿਆ ਸੀ ਇਹ ਆਵਾਜ਼ਾਂ ਮਾਰਦਾ ਬੂਹਾ ਖੋਲੋ ਇਹ ਬੂਹਾ ਖੋਲਦੀਆਂ ਨਹੀਂ ਇੱਕ ਦੂਜੀ ਨੂੰ ਕਹਿੰਦੀਆਂ ਉਹੋ ਹੀ ਹੈ ਇਹ ਬੋਲੀ ਬਦਲ ਕੇ ਬੋਲਦਾ ਝੀਤਾਂ ਨਹੀਂ ਵੇਖ ਕੇ ਇੱਕ ਬੇਗਮ ਨੇ ਆਖਿਆ ਇਹ ਤਾਂ ਮੀਆਂ ਜਾਪਦਾ ਜਦੋਂ ਖੋਲਿਆ ਦਰਵਾਜ਼ਾ ਇਹ ਕਹਿੰਦਾ ਤੁਹਾਨੂੰ ਕੀ ਹੋ ਗਿਆ ਕਹਿੰਦੀਆਂ ਜੀ ਉਹ ਚਲਿਆ ਗਿਆ ਕਹਿੰਦਾ ਕੌਣ ਚਲਿਆ ਗਿਆ ਕਹਿੰਦੀਆਂ ਜਿਹੜਾ ਦੁਸ਼ਾਲੇ ਲੈ ਗਿਆ ਜਿਹੜਾ ਸੋਨਾ ਲੈ ਗਿਆ ਉਹ ਤੁਹਾਥੋਂ ਫੜਿਆ ਨਾ ਗਿਆ ਰੌਲਾ ਕਿਉਂ ਨਾ ਪਾਇਆ ਸੀ ਰੌਲਾ ਕਿਵੇਂ ਪਾਉਂਦੀਆਂ ਉਹਦੇ ਕੋਲ ਤਲਵਾਰ ਬੜੀ ਤਿੱਖੀ ਸੀ ਉਸ ਵੇਲੇ ਜੋ ਹਾਲ ਦੱਸਦੀਆਂ ਨੇ ਇਸ ਖਾਨਜ਼ਾਦੇ ਨੂੰ ਬਹਾਦਰ ਬਿਧੀ ਚੰਦ ਕਿਵੇਂ ਆਇਆ ਉਹ ਕੌਣ ਸੀ ਸਾਨੂੰ ਉਹਨੇ ਕੀ ਆਖਿਆ ਸਾਰੇ ਹਾਲਾਤ ਤੋਂ ਜਿਵੇਂ ਖਾਨ ਨੂੰ ਬੇਗਮਾਂ ਯਾਦ ਕਰਾਉਂਦੀਆਂ ਨੇ ਉਸ ਵੇਲੇ ਦਾ ਸੀਨ ਮੇਰੇ ਸਾਥੀ ਐਂ ਬਿਆਨ ਕਰ ਰਹੇ ਨੇ ਜੀ ਸੁਣੀਏ ਮੂਰਖ ਬਾਤ ਨਹੀਂ ਮੰਨਦੇ ਕਿੰਨਾ ਕਰੋ ਗਿਆਨ ਮਿਹਨਤ ਕਰੋ ਹੱਥ ਜੋੜ ਕੇ ਪਰ ਉਹ ਨਹੀਂ ਕਰਦੇ ਧਿਆਨ ਰੰਗ ਉੱਡ ਗਏ ਸਭਨਾ ਦੇ ਗਿਆ ਕੇ ਨਹੀਂ ਆਖਦੀ ਨੂਰੀ ਰੰਗ ਲਾਲ ਅੰਗਾਰੀ ਜੋ ਡੋਲੇ ਮੋਟੇ ਮੱਥੇ ਕੂਰੀ ਵੇਖਿਆ ਸਭਨਾ ਰੇ ਝਟਪਟ ਮਨ ਦਾ ਮੰਦਿਰ ਟਹਿ ਗਿਆ ਇੱਕ ਜੱਟ ਸ਼ੀਨਿਆ ਦਾ ਸਭ ਕੁਝ ਤੇਗ ਵਿਖਾ ਕੇ ਲੈ ਗਿਆ ਰੰਗ ਉੱਡ ਗਏ ਸਭਨਾ ਦੇ ਗਿਆ ਕੇ ਨਹੀਂ ਆਖਦੀ ਨੂਰੀ ਰੰਗ ਲਾਲ ਅੰਗਾਰੀ ਜੋ ਡੋਲੇ ਮੋਟੇ ਮੱਥੇ ਕੂਰੀ ਜਦ ਵੇਖਿਆ ਸਭਨਾ ਨੇ ਝਟਪਟ ਮਨ ਦਾ ਮੰਦਿਰ ਟਹਿ ਗਿਆ ਇੱਕ ਜੱਟ ਸ਼ੀਨਿਆ ਦਾ ਸਭ ਕੁਝ ਤੇਗ ਵਿਖਾ ਕੇ ਲੈ ਗਿਆ ਅਸੀਂ ਵੇਖੀ ਸਭਨਾ ਨੇ ਜਾਂਦੀ ਅੰਦਰ ਬੁਰਕੇ ਵਾਲੀ ਅਸੀਂ ਆਸਾ ਸਮਝ ਲਿਆ ਸਾਰੀਆਂ ਅੰਦਰ ਪੁੱਜੀਆਂ ਕਾਲੀ ਸਿੱਖ ਬੜਾ ਕਾਨੂੰਨੀ ਸੀ ਪਹਿਲਾਂ ਪਲੰਘੇ ਉੱਪਰ ਬਹਿ ਗਿਆ ਇੱਕ ਜੱਟ ਸ਼ੀਨਿਆ ਦਾ ਸਭ ਕੁਝ ਤੇਗ ਵਿਖਾ ਕੇ ਲੈ ਗਿਆ ਰੰਗ
ਉਹਦੀਆਂ ਮੋਟੀਆਂ ਮੋਟੀਆਂ ਅੱਖਾਂ ਜਾਨੋ ਵੀ ਮਾਰ ਦਿੰਦਾ, ਬਚੀਆਂ ਤਾਂ ਅੱਲਾ ਦੀਆਂ ਰੱਖਾਂ। ਭੁੱਲ ਗਿਆ ਕਾਮੇ ਨੂੰ, ਪਾਣੀ ਉਲਟੇ ਪਾਸੇ ਵਹਿ ਗਿਆ, ਇੱਕ ਜੱਟ ਛੀਨਿਆ ਦਾ ਸਭ ਕੁਝ ਤੇਗ ਵਿਖਾ ਕੇ ਲੈ ਗਿਆ। ਉਸ ਅੱਲੇ ਬਨ ਲੈ ਸੀ ਸਾਰੇ ਗਹਿਣੇ ਅਤੇ ਦੁਸ਼ਾਲੇ, ਰਾਣੀ ਦਾ ਹਾਰ ਲੈ ਗਿਆ ਚੰਦ ਬੰਦ ਸਭ ਨਾਲੇ। ਸਮਝਣ ਵਿੱਚ ਆਵੇ ਨਾ, ਸਮਝਣ ਵਿੱਚ ਆਵੇ ਨਾ, ਉਹਦਾ ਜੇਰਾ ਕਿਵੇਂ ਪੈ ਗਿਆ, ਇੱਕ ਜੱਟ ਛੀਨਿਆ ਦਾ ਸਭ ਕੁਝ ਤੇਗ ਵਿਖਾ ਕੇ ਲੈ ਗਿਆ। ਇਹ ਗੱਲ ਉਹ ਕਹਿੰਦਾ ਸੀ ਐਸਾ ਕੋਈ ਸ਼ਹਿਰੋਂ ਨਾ ਆਇਆ, ਦੁਨੀਆਂ ਨੂੰ ਚਾਰ ਗਿਆ ਉਸਨੇ ਸਭ ਤੇ ਜਾਦੂ ਪਾਇਆ। ਜੱਟ ਦੂਰ ਗਿਆ ਮਹਿਲਾ ਚੋਂ, ਜਿਵੇਂ ਪਿੱਛੇ ਕੰਮ ਕੋਈ ਰਹਿ ਗਿਆ, ਇੱਕ ਜੱਟ ਛੀਨਿਆ ਦਾ ਸਭ ਕੁਝ ਤੇਗ ਵਿਖਾ ਕੇ ਲੈ ਗਿਆ। ਡਰ ਆਵੇ ਉਹਦੇ ਤੋਂ ਅੱਖਾਂ ਜਦੋਂ ਤਾਰ ਕੇ ਵੇਖੇ, ਕਿਸੇ ਵੱਡੇ ਡਾਕੂ ਦੇ ਸਾਨੂੰ ਉਸ ਤੋਂ ਪੈਣ ਭਲੇਖੇ। ਏਦਾਂ ਸਹਿਮ ਗਿਆ ਵੇਖ ਜੋ ਲਗੜ ਕਬੂਤਰ ਛਹਿ ਗਿਆ, ਇੱਕ ਜੱਟ ਛੀਨਿਆ ਦਾ ਸਭ ਕੁਝ ਤੇਗ ਵਿਖਾ ਕੇ ਲੈ ਗਿਆ। ਇਹ ਗੱਲ ਉਹ ਕਹਿੰਦਾ ਸੀ ਤੁਸਾਂ ਦੁਸ਼ਾਲੇ ਸਿੱਖਾਂ ਤੋਂ ਖੋਏ, ਮੈਂ ਗੁਰੂ ਦਾ ਚੇਲਾ ਹਾਂ, ਇਹ ਦੁਸ਼ਾਲੇ ਸਾਡੇ ਹੋਏ। ਡਰ ਦੇ ਦਿਲ ਬੇਗਮ ਕਹੇ, ਮੇਰਾ ਸੀਨਾ ਧੜਕਣ ਡਹਿ ਗਿਆ, ਇੱਕ ਜੱਟ ਛੀਨਿਆ ਦਾ ਸਭ ਕੁਝ ਤੇਗ ਵਿਖਾ ਕੇ ਲੈ ਗਿਆ। ਪਿੰਡ ਜਾਣਾ ਕਹਿੰਦਾ ਸੀ ਹੈ ਵਿੱਚ ਮਾਲ ਵੇ ਅਸਲ ਡਰੌਲੀ, ਗੱਲ ਆਪ ਵਿਚਾਰ ਲਵੋ ਮਤਾਂ ਉਹ ਕਰ ਗਿਆ ਹੋਵੇ ਬਕੌਲੀ। ਮੈਂ ਸਿੱਖ ਹਾਂ ਡਰਿਓ ਨਾ, ਇਹ ਵੀ ਜਾਣ ਲੱਗਾ ਗੱਲ ਕਹਿ ਗਿਆ, ਇੱਕ ਜੱਟ ਛੀਨਿਆ ਦਾ ਸਭ ਕੁਝ ਤੇਗ ਵਿਖਾ ਕੇ ਲੈ ਗਿਆ। ਜੇ ਤੁਸਾਂ ਪਕੜਨਾ ਜੇ ਹਾਲਾ ਨੇੜੇ ਜਾਂਦਾ ਹੋਣਾ, ਗੱਲ ਛੇਤੀ ਮੁੱਕਣੀ ਨਹੀਂ, ਪਾ ਗਿਆ ਮਤ ਭੇਦ ਦਾ ਰੋਣਾ। ਝੂੜੀ ਜੋਗੀ ਨੇ ਉਹਦੇ ਦਿਲ ਤੋਂ ਤੁਹਾਡਾ ਪੈ ਗਿਆ, ਇੱਕ ਜੱਟ ਛੀਨਿਆ ਦਾ ਸਭ ਕੁਝ ਤੇਗ ਵਿਖਾ ਕੇ ਲੈ ਗਿਆ। ਇੱਧਰ ਖਾਨ ਦੀਆਂ ਬੇਗਮ ਨਾਲ ਗੱਲਾਂ ਹੋ ਰਹੀਆਂ ਨੇ, ਆਓ ਜਰਾ ਤੱਕੀਏ ਬਹਾਦਰ ਬਿਧੀ ਚੰਦ ਇੱਥੋਂ ਕਿੱਥੇ ਗਿਆ। ਬਹਾਦਰ ਬਿਧੀ ਚੰਦ ਬਾਜ਼ਾਰੇ ਤੁਰਿਆ ਹੁੰਦਾ, ਜਦੋਂ ਵੇਖਿਆ ਪਹਿਰੇ ਲੱਗੇ ਨੇ, ਇਹਨਾਂ ਮੈਨੂੰ ਰੋਕ ਲੈਣਾ, ਇਹ ਇੱਕ ਭੱਠੀ ਵਾਲੇ ਸਿੱਖ ਕੋਲ ਪਹੁੰਚਾ। ਕਹਿੰਦਾ ਓਏ ਭੱਠੀ ਵਾਲਿਆ, ਮੈਨੂੰ ਜਾਪਦਾ ਤੂੰ ਗੁਰੂ ਨਾਨਕ ਦਾ ਸਿੱਖ ਹੈ, ਪਰ ਜੇ ਮੇਰੀ ਮਦਦ ਕਰੇ ਮੇਰਾ ਬਚਾਅ ਹੋ ਸਕਦਾ। ਕਹਿੰਦਾ ਭਾਈ ਕੀ ਮੇਰੇ ਕੋਲੋਂ ਮਦਦ ਲੈਣੀ ਆ? ਕਹਿੰਦਾ ਜੇ ਮੈਨੂੰ ਕਿਤੇ ਲਕਾ ਲਵੇ ਫਿਰ ਮੈਂ ਬਚ ਸਕਦਾ। ਕਹਿੰਦਾ ਭਾਈ ਸਿੱਖਾ, ਨਾ ਕੋਈ ਮੇਰਾ ਇੱਥੇ ਘਰ ਹੈ, ਨਾ ਕਾਟ ਹੈ, ਨਾ ਕੋਠਾ, ਨਾ ਮਠੜਾ, ਮੈਂ ਤੈਨੂੰ ਕਿੱਥੇ ਲਕਾ ਲਵਾਂ? ਮੇਰੇ ਕੋਲ ਤਾਂ ਆ ਬਲ ਦੀ ਭੱਠੀ ਹੈ, ਜੇ ਇਹਦੇ ਵਿੱਚ ਬਹਿ ਕੇ ਗੁਜ਼ਾਰਾ ਕਰਨਾ ਤਾਂ ਕਰ ਸਕਦਾ। ਬਹਾਦਰ ਬਿਧੀ ਚੰਦ ਕਹਿੰਦਾ ਤੂੰ ਭੱਠੀ ਤੋਂ ਕੜਾਈ ਚੁੱਕ। ਇਤਿਹਾਸ ਕਹਿੰਦਾ ਭੱਠੀ ਵਾਲੇ ਨੇ ਕੜਾਈ ਚੁੱਕੀ ਹੈ। ਬਹਾਦਰ ਬਿਧੀ ਚੰਦ ਭੱਠੀ ਵਿੱਚ ਚੌਂਕੜੀ ਮਾਰ ਕੇ ਬਹਿ ਗਿਆ। ਪੜ੍ਹਦਾ ਕੀ ਹੈ? ਕਹਿੰਦਾ ਤਾਤੀ ਵਾਹ ਨਾ ਲੱਗ ਗਈ, ਪਾਰ ਬ੍ਰਹਮ ਸਰਨਾਈ, ਚੌ ਗਿਰਦ ਹਮਾਰੇ ਰਾਮ ਘਰ, ਦੁੱਖ ਲੱਗੇ ਨਾ ਪਾਈ। ਇਤਿਹਾਸ ਕਹਿੰਦਾ ਜਦੋਂ ਦਾਣੇ ਭੁੰਨਣ ਵਾਲਾ ਕੁੱਜਾ ਫਿਰਦਾ ਸੀ ਛੋਲੇ ਦਲਣ ਲਈ, ਇਹ ਕਹਿੰਦਾ ਸੀ ਬੱਦਲ ਬੜਾ ਗਾਇਦਾ। ਜਦੋਂ ਭੱਠੀ ਵਾਲਾ ਬਾਲਣ ਡਾਉਂਦਾ ਸੀ, ਬਹਾਦਰ ਬਿਧੀ ਚੰਦ ਕਹਿੰਦਾ ਸੀ ਵਰਖਾ ਬੜੀ ਹੁੰਦੀ ਹੈ।
ਦੂਜੇ ਪਾਸੇ ਮਾਲਵੇ ਦੀ ਧਰਤੀ ਵਿੱਚ ਛੇਵੇਂ ਪਾਤਸ਼ਾਹ ਬੈਠੇ ਨੇ, ਕਹਿੰਦੇ ਅੱਜ ਗਰਮੀ ਬਹੁਤ ਹੈ, ਪਾਣੀ ਦੀਆਂ ਗਾਗਰਾਂ ਆਪਣੇ 'ਤੇ ਪਾ ਰਹੇ ਨੇ। ਇਸ ਪਾਣੀ ਦੀ ਠੰਡ ਬਹਾਦਰ ਬਾਬਾ ਬਿਧੀ ਚੰਦ ਨੂੰ ਪੱਟੀ ਭੱਠੀ ਵਿੱਚ ਬੈਠਿਆਂ ਪਹੁੰਚ ਰਹੀ ਹੈ। ਸਿੱਖ ਹੋਵੇ ਬਹਾਦਰ ਬਾਬੇ ਬਿਧੀ ਚੰਦ ਵਰਗਾ, ਗੁਰੂ ਹੋਵੇ ਛੇਵੇਂ ਪਾਤਸ਼ਾਹ ਮਹਾਰਾਜ ਵਰਗਾ, ਮਾਲਵੇ ਦੀ ਧਰਤੀ ਵਿੱਚ ਪਾਣੀ ਪਵੇ ਗੁਰੂ ਸਾਹਿਬਾਂ 'ਤੇ, ਉਹਦੀ ਠੰਡ ਛੇਵੇਂ ਪਾਤਸ਼ਾਹ ਨੂੰ ਪਹੁੰਚੇ। ਸਿੱਖ ਬੈਠਾ ਹੋਵੇ ਭੱਠੀ 'ਚ, ਉਹਦੀ ਗਰਮੀ ਗੁਰੂ ਨੂੰ ਪਹੁੰਚਦੀ ਹੋਵੇ। ਇਹ ਹੈ ਗੁਰੂ ਅਤੇ ਸਿੱਖ ਦਾ ਨਾਤਾ। ਇਸੇ ਤਰ੍ਹਾਂ ਤਕਾਲਾਂ ਪੈ ਗਈਆਂ, ਭੱਠੀ ਵਾਲੇ ਨੇ ਆਪਣੀ ਕੜਾਹੀ ਪੁੱਟੀ ਹੈ, ਇਹਦੇ ਘਰ ਨੂੰ ਜਾਣ ਲੱਗਾ, ਅਤੇ ਬਹਾਦਰ ਬਾਬਾ ਬਿਧੀ ਚੰਦ ਆਪਣਾ ਟੰਗ ਬਣਾਉਂਦਾ ਹੋਇਆ ਕੀ ਕਹਿੰਦਾ, ਇੱਕ ਭੱਠੀ ਵਾਲੇ ਨੂੰ ਕਹਿ ਕੇ ਇੱਕ ਇਹਨੇ ਡਗੋਰੀ ਮੰਗਵਾਈ ਹੈ, ਡਗੋਰੀ ਮੰਗਵਾ ਕੇ ਇੱਕ ਪਾਟੇ ਹੋਏ ਕੱਪੜੇ ਮੰਗਾਏ ਨੇ, ਪਾਟੀ ਹੋਈ ਚਾਦਰ ਮੰਗਾਈ ਹੈ। ਬਹਾਦਰ ਬਿਧੀ ਚੰਦ ਇੱਕ ਬੁੱਢੜੀ ਬਣ ਗਿਆ, ਨੀਵਾਂ ਕਰ ਲਿਆ ਲੱਕ, ਹੱਥ ਵਿੱਚ ਫੜ ਲਈ ਸੋਟੀ, ਨੀਵਾਂ ਕਰਕੇ ਲੱਕ ਤੁਰਦਾ ਅਤੇ ਹੂੰਗਦਾ ਜਾ ਰਿਹਾ। ਇਤਿਹਾਸ ਕਹਿੰਦਾ ਜਿੱਥੇ ਕੋਈ ਪਹਿਰੇਦਾਰ ਖਲੋਤਾ ਹੁੰਦਾ ਬਹਾਦਰ ਬਿਧੀ ਚੰਦ ਉਹਦੇ ਵਿੱਚ ਜਾ ਕੇ ਸਿਰ ਮਾਰਦਾ, ਅਤੇ ਨਾਲੇ ਕਹਿੰਦਾ ਮੈਨੂੰ ਦੁਖੀ ਨੂੰ ਦੁਖੀ ਕਰਨ ਵਾਲਿਆ ਤੈਨੂੰ ਵੀ ਰੱਬ ਮੇਰੇ ਵਾਂਗ ਦੁਖੀ ਕਰੇ। ਜਿਹੜੇ ਪਹਿਰੇਦਾਰ ਰਾਹ 'ਚ ਖਲੋਤੇ ਨੇ ਸਗੋਂ ਬਾਂਹ ਫੜ ਕੇ ਕਹਿੰਦੇ ਬੁੱਢੜੀਏ ਕਿੱਥੇ ਖੰਘਦੀ ਫਿਰਦੀ ਆ, ਕਿੱਥੇ ਮਰਦੀ ਫਿਰਦੀ ਆ, ਆਹ ਰਾਹ ਬਾਹਰ ਨੂੰ ਜਾਂਦਾ ਹੈ। ਇੱਥੇ ਗੱਲ ਯਾਦ ਆਉਂਦੀ ਹੈ ਵਾਰਿਸ ਸ਼ਾਹ ਦੀ, ਅੱਗੇ ਹੀਰ ਨੂੰ ਲੜ ਗਿਆ ਸੱਪ ਅਤੇ ਉਹਨਾਂ ਮਾਂਦਰੀ ਰਾਂਝਾ ਸੱਦ ਲਿਆ। ਵਾਰਿਸ ਸ਼ਾਹ ਕਹਿੰਦਾ ਉਹਨਾਂ ਸੱਪ ਦਾ ਮਾਂਦਰੀ ਸੱਦ ਲਿਆਂਦਾ, ਉਹ ਤਾਂ ਆ ਗਿਆ ਨਾਗ ਲੜਾਉਣ ਲਈ। ਜਿਹੜੇ ਚੋਰ ਨੂੰ ਫੜਨ ਲਈ ਖਲੋਤੇ ਆ ਉਹਨੂੰ ਬਾਂਹ ਫੜ ਕੇ ਰਾਹ ਦੱਸਦੇ ਨੇ। ਅਖੀਰਲੇ ਪਹਿਰੇਦਾਰ ਕੋਲ ਜਾ ਕੇ ਬਹਾਦਰ ਬਿਧੀ ਚੰਦ ਕਹਿੰਦਾ ਉਹ ਮਿੱਤਰਾ ਮੈਨੂੰ ਇੱਥੋਂ ਕੱਢ ਦੇ, ਮੈਂ ਬਿਮਾਰ ਹਾਂ, ਮੈਂ ਕਿਤੇ ਬਹਿਣਾ ਮਰਨਾ। ਇਹ ਬਾਂਹ ਫੜ ਕੇ ਕਹਿੰਦਾ ਜਰਾ ਪਰੇ ਹੋ ਕੇ ਮਰੀ। ਬਹਾਦਰ ਬਿਧੀ ਚੰਦ ਭੱਠੀ ਕੋਲੋਂ ਕਿਵੇਂ ਤੁਰਿਆ, ਰਸਤੇ 'ਚੋਂ ਕਿਵੇਂ ਲੰਘਿਆ, ਬਾਜ਼ਾਰ ਵਿੱਚ ਦੀ ਇਹ ਕਿਵੇਂ ਜਾ ਰਿਹਾ, ਉਹ ਸਵੇਰੇ ਦਾ ਸਾਰਾ ਸੀਨ ਮੇਰੇ ਸਾਥੀ ਇਸ ਛੰਦ ਵਿੱਚ, ਇਸ ਗੀਤ ਛੰਦ ਵਿੱਚ ਐਂ ਬਿਆਨ ਕਰ ਰਹੇ ਨੇ ਜੀ, ਸੁਣੀਏ। ਹਰ ਹਰ ਨਾਮ ਜਪੰਤਿਆਂ ਕਾਸ਼ ਨਾ ਕਹੇ ਜਮਕਾਲਾ, ਨਾਨਕ ਮਨ ਤਨ ਸੁਖੀ ਹੋਏ ਅੰਤੈ ਮਿਲੈ ਗੋਪਾਲਾ। ਪਾਟੀ ਘੱਗਰੀ ਮਲੇ ਜੈ ਲੀੜੇ ਤੁਰਦੀ ਡੰਗੋਰੀ ਆਸਰੇ ਹੁੰਗਾ, ਮਾਰਦੀ ਬਾਜ਼ਾਰ ਵਿੱਚ ਜਾਵੇ ਚਿਰਾਂ ਦੀ ਬਿਮਾਰ ਜਾਪਦੀ। ਸ਼ਹਿਰ ਚੋਰੇ ਦੁਸ਼ਾਲਿਆਂ ਦਾ ਹੋਵੇ ਸਕਿਆ ਏ ਜਾਣ ਕੋਈ ਨਾ, ਇੱਕ ਬੁੱਢੜੀ ਬਾਜ਼ਾਰ ਵਿੱਚ ਜਾਵੇ ਸਕਿਆ ਪਛਾਣ ਕੋਈ ਨਾ। ਕਹਿਣ ਛੱਡਣਾ ਨੀ ਦੇਣ ਦਾ ਲੁਟੇਰਾ, ਐਸ ਵੇਲੇ ਕਿੱਥੇ ਜਾਊਗਾ ਪਾ ਕੇ ਬੁਰਕਾ ਤੇ ਲੈ ਗਿਆ ਦੁਸ਼ਾਲੇ, ਹੁਣ ਕਿਵੇਂ ਬਚ ਜਾਊਗਾ। ਧੋਖਾ ਦੇ ਕੇ ਸਿਪਾਹੀਆਂ ਨੂੰ ਜੋ ਨਸ ਗਏ, ਹੋਣਾ ਅਣਜਾਣ ਕੋਈ ਨਾ, ਇੱਕ ਬੁੱਢੜੀ ਬਾਜ਼ਾਰ ਵਿੱਚ ਜਾਵੇ ਸਕਿਆ ਪਛਾਣ ਕੋਈ ਨਾ। ਖਾਣ ਮਾਰਦੇ ਫਿਰ ਨਾ ਲਲਕਾਰੇ, ਫਿਰ ਨਾ ਲਲਕਾਰੇ, ਚੋਰ ਦਾ ਪਤਾ ਨੀ ਚੱਲਦਾ ਆਉਂਦਾ, ਵੇਖਿਆ ਜਾਂਦਾ ਨੀ ਕਿਤੇ ਦਿਸਿਆ, ਕਿੱਧਰ ਉਡਾਰੀ ਮਾਰ ਗਿਆ। ਕੋਈ ਸਿੱਖ ਮੁਗਲਾਂ ਨੂੰ ਲੁੱਟ ਲੈ ਗਿਆ, ਪਿਛਲਾ ਖਾਣ ਕੋਈ ਨਾ, ਇੱਕ ਬੁੱਢੜੀ ਬਾਜ਼ਾਰ ਵਿੱਚ ਜਾਵੇ ਸਕਿਆ ਪਛਾਣ ਕੋਈ ਨਾ। ਸਾਰੇ ਸ਼ਹਿਰ ਵਿੱਚ ਫਿਰ ਗਿਆ ਟੰਡੋਰਾ, ਅੱਜ ਨਾ ਕੋਈ ਬਾਹਰ ਨਿਕਲੇ ਜਿਹੜਾ ਪੱਟੀਓਂ ਬਾਹਰ ਨੂੰ ਜਾਵੇ, ਜਾਵੇ ਉਹ ਟਿਕਾਣਾ ਦੱਸ ਕੇ। ਦੁਖੀ ਮਾਰਦੀ ਬਾਜ਼ਾਰ ਵਿੱਚ ਹੋਊਗਾ ਸਕੇ ਉਹਨੂੰ ਰਾਣ
ਕਿਸੇ ਦੀ ਕਿਸੇ ਨੂੰ ਨਹੀਂਓ ਆਉਂਦੀ। ਉੱਚੀ ਉੱਚੀ ਜਾਵੇ ਹੂੰਗ ਦੀ ਜਲ, ਡੋਬੇ ਨਾ ਤੇ ਅੱਗ ਵੀ ਨਹੀਂ ਸਾੜਦੀ। ਜਿਸਮ ਦੁੱਖਾਂ ਨੇ ਪਿੰਜਿਆ, ਜਦੋਂ ਪਿਛਲੀ ਉਮਰ ਆ ਜਾਵੇ, ਸਗੇ ਸੁੱਖ ਮਾਣ ਕੋਈ ਨਾ ਇੱਕ ਬੁੱਢੜੀ ਬਾਜ਼ਾਰ ਵਿੱਚ ਜਾਵੇ, ਸਕਿਆ ਪਛਾਣ ਕੋਈ ਨਾ। ਪਾਲਦੇ ਸਪਾਹੀ ਸਾਰੇ, ਚੋਰ ਦਾ ਪਤਾ ਨੀ ਚੱਲਦਾ ਆਉਂਦਾ, ਵੇਖਿਆ ਜਾਂਦਾ ਨੀ ਕਿਤੇ ਦਿਸਿਆ, ਕਿਧਰ ਉਡਾਰੀ ਮਾਰ ਗਿਆ। ਵਾਂਗ ਹੰਸ ਦੇ ਦੁੱਧ ਉੱਤੇ ਜਲ ਨੂੰ ਸਕਦਾ ਇਸ਼ਾਰ ਕੋਈ ਨਾ ਇੱਕ ਬੁੱਢੜੀ ਬਾਜ਼ਾਰ ਵਿੱਚ ਜਾਵੇ, ਸਕਿਆ ਪਛਾਣ ਕੋਈ ਨਾ। ਆਖਦਾ ਸਪਾਹੀ ਮਾਈ ਬੁੜੀਏ, ਇਸ ਵੇਲੇ ਕਿੱਥੇ ਚੱਲੀਏ? ਫਿਰ ਸੂਰਮਾ ਮਕਰ ਨਾਲੇ ਆਖੇ, ਮਾਰੀ ਵੇ ਦੁੱਖਾਂ ਦੀ ਬੱਚਿਆ, ਮੈਨੂੰ ਜਿੱਤ ਗਈ ਬਿਮਾਰੀ ਬੱਚਿਆ, ਜਿੰਦ ਚ ਪੁਰਾਣ ਕੋਈ ਨਾ ਇੱਕ ਬੁੜੜੀ ਬਾਜ਼ਾਰ ਵਿੱਚ ਜਾਵੇ, ਸਕਿਆ ਪਛਾਣ ਕੋਈ ਨਾ। ਨਜ਼ਰੇ ਨੀ ਬੀਬਾ ਕੁਝ ਆਉਂਦਾ, ਮੈਂ ਘਰੋਂ ਤੁਰੀ ਬਾਹਰ ਜਾਣ ਨੂੰ, ਮੈਨੂੰ ਰਾਏ ਪਾਲ ਪੜ ਕੇ ਡੰਗੋਰੀ, ਕਿਹੜੀ ਤਾਂ ਤੇ ਮਾਰ ਬਹਿ ਲਵਾਂ। ਬਹੁਤ ਜੋਗਿਆ ਮੰਗੀ ਨਹੀਂ ਮਿਲਦੀ, ਜ਼ਿੰਦਗੀ ਦਾ ਹਾਣ ਕੋਈ ਨਾ ਇੱਕ ਬੁੱਢੜੀ ਬਾਜ਼ਾਰ ਵਿੱਚ ਜਾਵੇ, ਸਕਿਆ ਪਛਾਣ ਕੋਈ ਨਾ। ਜਦੋਂ ਅਖੀਰ ਵਾਲੇ ਪਹਿਰੇਦਾਰ ਨੇ ਬਾਂਹ ਫੜ ਕੇ ਇਸ ਬੁੱਢੜੀ ਨੂੰ ਬਾਹਰ ਕੱਢਿਆ, ਤੇ ਇਹ ਆਖਿਆ, ਮਾਈ ਜਰਾ ਪਰੇ ਹੋ ਕੇ ਮਰੀ, ਇੱਥੇ ਲਾਗੇ ਨਾ ਬਹਿ ਜਮੀ। ਹੂੰਗਦਾ ਹੋਇਆ ਬਹਾਦਰ ਬਾਬਾ ਬਿਧੀ ਚੰਦ ਇੱਥੋਂ ਬਾਹਰ ਨਿਕਲਿਆ। 10-15-20 ਕਦਮ ਹਟਮਾ ਹੋ ਕੇ ਆਉਂਦਾ, ਓਏ ਪਹਿਰੇਦਾਰਾ। ਪਹਿਰੇਦਾਰ ਬੜਾ ਹੈਰਾਨ ਹੈ, ਹੁਣ ਹੂੰਗਦੀ ਜਾਂਦੀ ਸੀ ਬੁੱਢੜੀ ਸੀ, ਹੁਣ ਓਏ ਪਹਿਰੇਦਾਰਾ ਕੌਣ ਆ ਤੂੰ? ਬਹਾਦਰ ਬਿਧੀ ਚੰਦ ਕਹਿੰਦਾ, ਮੈਂ ਹਾਂ, ਮੇਰਾ ਨਾਂ ਹੈ ਬਿਧੀ ਚੰਦ, ਮੇਰਾ ਪਿੰਡ ਛੀਨੇ ਆ, ਮੈਂ 6ਵੇਂ ਪਾਤਸ਼ਾਹ ਦਾ ਸਿੱਖ ਹਾਂ, ਤੁਸਾਂ ਸਿੱਖਾਂ ਤੋਂ ਖੋਏ ਸੀ, ਮੈਂ ਉਹ ਲੈ ਚੱਲਿਆ, ਜੇ ਕੋਈ ਤਾਕਤ ਹੈ ਤਾਂ ਆ ਜਾ, ਮਾਰ ਨਾਲ ਦੇ ਕਿਸੇ ਨੂੰ ਆਵਾਜ਼, ਪਰ ਆਵੀਂ ਬਣ ਤਣ ਕੇ, ਮੇਰੇ ਕੋਲ ਤਲਵਾਰ ਬੜੀ ਤੇਜ਼ ਹੈ, ਜਦੋਂ ਦੂਜੇ ਕੋਲ ਤਲਵਾਰ ਦੀਦੀ ਹੋਵੇ ਕਿਹੜਾ ਉਸ ਵੇਲੇ ਮਰਨ ਲਈ ਗਾਂ ਹੁੰਦਾ। ਕਹਿੰਦਾ, ਜਾ ਜਿੱਧਰ ਮਰਜ਼ੀ ਜਾ ਭਾਈ, ਮੈਂ ਤੇਰੇ ਗਲ ਪੈ ਕੇ ਮੌਤ ਖਰੀਦਣੀ ਆ। ਬਹਾਦਰ ਬਾਬਾ ਬਿਧੀ ਚੰਦ ਚੁੰਗੀਆਂ ਮਰਦਾ ਚੱਲਿਆ, ਲੰਘ ਕੇ ਹਰੀਕਿਆਂ ਦਾ ਪੱਤਣ ਮੰਜ਼ਿਲ ਤੈਅ ਕਰਕੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਕੋਲ ਭਾਈ ਡਰੌਲੀ ਆਣ ਪਹੁੰਚਾ, ਰੱਖ ਕੇ ਤਿੰਨੇ ਦਿਸ਼ਾਲੇ। ਜਦੋਂ ਟੇਕਿਆ ਮੱਥਾ, ਗੁਰੂ ਹਰਗੋਬਿੰਦ ਪਾਤਸ਼ਾਹ ਉੱਠੇ ਨੇ ਆਪਣੀ ਗੱਦੀ ਤੋਂ, ਲਾ ਕੇ ਛਾਤੀ ਨਾਲ ਬਹਾਦਰ ਬਾਬਾ ਬਿਧੀ ਚੰਦ ਨੂੰ, ਕਹਿੰਦੇ, ਓਏ ਬਹਾਦਰ ਬਾਬਾ ਬਿਧੀ ਚੰਦਾ, ਤੇਰੇ ਘਰਦਿਆਂ ਕੁੱਤਿਆਂ 'ਚ ਵੀ ਕਰਾਮਾਤਾਂ ਹੋਣਗੀਆਂ, ਅੱਜ ਕਿਤੇ ਸੁਰ ਸਿੰਘ ਜਾਓ, ਇੰਨੀਆਂ ਰੌਣਕਾਂ ਨੇ ਬਹਾਦਰ ਬਾਬਾ ਬਿਧੀ ਚੰਦ ਦੇ ਉਸ ਗੁਰਦੁਆਰੇ, ਇੰਨਾ ਟੌਹਰ ਹੈ ਬਹਾਦਰ ਬਾਬਾ ਬਿਧੀ ਚੰਦ ਦੇ ਗੁਰਦੁਆਰੇ ਦਾ। ਸਾਲ ਵਿੱਚ 3 ਮੇਲੇ ਲੱਗਦੇ ਨੇ, ਹਜ਼ਾਰਾਂ ਮਨ ਲੰਗਰ ਪੱਕਦਾ ਹੈ, ਹਜ਼ਾਰਾਂ ਲੋਕ ਉੱਥੋਂ ਪ੍ਰਸ਼ਾਦਾ ਛਕਦੇ ਨੇ, ਬੜੀ ਉੱਚੀ ਗੱਦੀ ਹੈ। ਬਾਬਾ ਸੋਹਣ ਸਿੰਘ ਸਾਹਿਬ ਵੀ ਜੋ ਕਹਿੰਦੇ ਹੁੰਦੇ ਸੀ ਮੂੰਹੋਂ ਉਹ ਹੋ ਜਾਂਦਾ ਸੀ, ਹੁਣ ਉਹਨਾਂ ਦੀ ਗੱਦੀ ਦੇ ਵਾਰਸ ਨੇ ਬਾਬਾ ਦਇਆ ਸਿੰਘ ਸਾਹਿਬ ਜੀ, ਬੜੇ ਮਹਾਨ ਸਾਧੂ ਨੇ, ਆਏ ਗਏ ਦੀ ਸੇਵਾ ਕਰਦੇ ਨੇ, ਬੜਾ ਲੰਗਰ ਚੱਲਦਾ ਹੈ, ਬੜੇ ਗੁਰਦੁਆਰੇ ਬਣਾ ਰਹੇ ਨੇ, ਬੜੇ ਨਿਸ਼ਾਨ ਸਾਹਿਬ ਚਲਾ ਰਹੇ ਨੇ। ਇਹ ਹੈ ਮਹਾਰਾਜ 6ਵੇਂ ਪਾਤਸ਼ਾਹ ਦੇ ਸਿੱਖ ਦਾ ਜੀਵਨ। ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਬਾਬਾ ਬਿਧੀ ਚੰਦ ਸਾਹਿਬ ਨੂੰ ਹੋਰ ਬੜੇ ਵਰ ਦਿੱਤੇ, ਇਹ ਵੀ ਆਖਿਆ, ਬਹਾਦਰ ਬਿਧੀ ਚੰਦਾ,
ਤੇਰੇ ਘਰਦਿਆਂ ਕੁੱਤਿਆਂ 'ਚ ਕਰਾਮਾਤਾਂ ਹੋਣਗੀਆਂ। ਇਹ ਹੈ ਬਾਬਾ ਬਿਧੀ ਚੰਦ ਦੀ ਸਾਖੀ, ਇਹ ਹੈ ਛੇਵੇਂ ਪਾਤਸ਼ਾਹ ਦਾ ਪਿਆਰ, ਇਹ ਹੈ ਉਹਨਾਂ ਦੀ ਸੇਵਾ। ਇੰਨਾ ਕੁਝ ਕਹਿੰਦਿਆਂ ਕੋਈ ਗਲਤੀ ਗੱਲ ਕਹੀ ਗਈ ਹੋਵੇ, ਕੋਈ ਮੈਂ ਉਲਟ ਬੋਲ ਗਿਆ ਹੋਵਾਂ, ਕੋਈ ਕਿਸੇ ਦਾ ਦਿਲ ਦੁੱਖ ਗਿਆ ਹੋਵੇ, ਮੈਂ ਖਿਮਾ ਦਾ ਜਾਚਕ ਹਾਂ। ਸਭ ਸੰਗਤਾਂ ਹਾਜ਼ਰੀ ਪ੍ਰਵਾਨ ਕਰੋ ਅਤੇ ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।